दुनिया के बड़े स्टार जिन्हें पैदा किए हैं, जसी की गल है चाहे काले की गल है चाहे गल बब्बू वर्गे चाहे दुनिया के गुटरे वर्गे बड़े बड़े स्टारा जन्म दिता है। लो मैच जरा शुरू होगा ग्राउंड के मैच जरा जल्दी शुरू करवा दी अपना ग्राउंड च लो सिरे का मैच जरा शुरू हो जा रहा है। खेल के मैदान बहुत तगड़े मैच की शुरुआत जी हो लगी है। जल्दी आप मैच जरा प्ले करा समा बड़ा बलवान समय की कदर करो कदे हसाऊदा कदे रवाऊदा भेत समय का किसी को समझ नहीं आता राजे खेले तुरना पैंदा अंत समा जो सिर से आता है। बाकी राजे खेले ने गल्ला कीतियां भी अंत समा जो सिर से आता है फिर बंदे नूं तुरना पैंदा तां मैच जिहड़ा जल्दी तो पहला भाई शुरू करवा दी ग्राउंड दे विच मेरी बेनती क्योंकि कई को इधर नैट भी घट होता तो भीरी जी घूमण लग जाती है। मैच आप जल्दी शुरू करवा दी ग्राउंड के मैं आ गया काले के पिंड का खोसे परिवार का आ खिलाड़ी की भी चर्चा दुनिया के ਕਢਾਣੀ ਚਲੇ ਗਿਆ ਕਹਿੰਦੇ ਵੀਰੇ ਲਓ ਮੈਚ ਸ਼ੁਰੂ ਖੇਡਦੇ ਗਰਾਊਂਡ ਵਿੱਚ ਸੁਖਪਰੇ ਵਾਲਾ ਕਹਿੰਦੇ ਪ੍ਰਦੀਪ ਹੀ ਆਇਆ ਹੋਇਆ ਤੱਬੇ ਮੰਡੀ ਏਰੀਏ ਦਾ ਖਿਡਾਰੀ ਹੈ ਜ਼ਿਲ੍ਹੇ ਬਰਨਾਲੇ ਦਾ ਜਿਹੜੇ ਜ਼ਿਲ੍ਹੇ ਦੇ ਕਹਿੰਦੇ ਰਾਮ ਸਰੂਪ ਅਣਖੀ ਦੀਆਂ ਗੱਲਾਂ ਜਿਹੜੇ ਐਨ ਕਹਿੰਦੇ ਖਿਡਾਰੀ ਵੀ ਵੱਡੇ ਵੱਡੇ ਪੈਦਾ ਕੀਤੇ ਹੈ ਜਿਹੜੇ ਜ਼ਿਲ੍ਹੇ ਦੇ ਭਾਵੇਂ ਛੋਟਾ ਜ਼ਿਲ੍ਹਾ ਬਰਨਾਲਾ ਪਰ ਕ੍ਰਿਕਟ ਦੇ ਵੱਡੇ ਵੱਡੇ ਸਟਾਰਾਂ ਨੂੰ ਜਨਮ ਦਿੱਤਾ ਹੈ। ਮੈਚ ਆ ਵੀ ਕਹਿੰਦੇ ਪੂਰਾ ਸਿਰੇ ਦਾ ਲੱਗਣਾ ਹੈ ਅੱਜ ਦੇ ਦਿਨ ਦਾ ਪਹਿਲਾ ਮੈਚ ਜਿਹੜਾ ਸ਼ੁਰੂ ਹੋਣ ਜਾ ਰਿਹਾ ਗਰਾਊਂਡ ਦੇ ਵਿੱਚ ਪਹਿਲੇ ਉਹਦੀ ਸ਼ੁਰੂਆਤ ਕੌਕਿਆਂ ਦੇ ਵੱਲੋਂ ਕਿਹੜਾ ਖਿਡਾਰੀ ਕਰੇਗਾ ਗਰਾਊਂਡ ਦੇ ਵਿੱਚ ਪ੍ਰਦੀਪ ਆ ਗਿਆ ਸੁਖਪਰਾ ਮੌਲ ਪਿੰਡ ਹੈ ਸਦਾ ਸਿੰਘ ਵਾਲੀ ਦੀ ਧਰਤੀ ਤੋਂ ਕਹਿੰਦੇ ਵੱਡਾ ਮੇਲਾ ਜਿੱਤ ਕੇ ਬੱਲੇ ਬੱਲੇ ਕਰਵਾਈ ਤੇ ਦੁਨੀਆਂ ਦੇ ਕਹਿੰਦੇ ਸਟਾਰ ਕਹਿੰਦੇ ਜਿਹੜਾ ਮਰਾੜੂ ਵਾਲਾ ਕਹਿੰਦੇ ਲੰਡੀ ਜੀਪ ਦਾ ਜੇਤੂ ਬਣਿਆ ਅੱਜ ਕਹਿੰਦੇ ਪ੍ਰਦੀਪ ਆਇਆ ਹੋਇਆ ਸੁਖਪਰੇ ਮੌਲ ਵਾਲਾ ਗੱਲਾਂ ਚੱਲਣਗੀਆਂ ਤੇਰੇ ਮਿੱਤਰੋ ਭੁੱਚੋ ਵਾਲਾ ਵੀ ਕਹਿੰਦੇ ਪੂਰਾ ਫਿੱਟ ਹੈ ਤੇ ਕਾਲੇ ਕੇ ਵਾਲੇ ਨੂੰ ਕਹਿੰਦੇ ਮੋਗੇ ਜ਼ਿਲ੍ਹੇ ਦੇ ਵਿੱਚੋਂ ਸੱਦਿਆ ਹੈ ਕਾਲੇ ਕੇ ਪਿੰਡ ਆ ਕਹਿੰਦੇ ਗਗਨੇ ਦਾ ਤੇ ਮੋਗਾ ਜ਼ਿਲ੍ਹਾ ਪੈਂਦਾ मैदान कीतियां हुईयां मेहनतां दा अज पता लगूगा होणगीआं टक्करां क्रिकेट दे मैदान विच। बाकी कहिंदे टक्करां पै गईआं ग्राउंड दे विच दुनिया दे सुपर खिडारी इक दूजे दे सामणे है। लो पहले उहदी शुरुआत ਵੱਡਾ ਕਹਿੰਦੇ ਪ੍ਰਦੀਪ ਸੁਖਪਰਾ ਮੌਲ ਪਿੰਡ ਤੱਬੇ ਮੰਡੀ ਏਰੀਏ ਦਾ ਖਿਡਾਰੀ ਹੈ। ਲੋ ਪਹਿਲੀ ਬਾਲ ਤੇ ਕਾਲੇ ਕੇ ਵਾਲਾ ਕਾਲੇ ਕੇ ਵਾਲਾ ਕਹਿੰਦੇ ਮੁੜਨਾ ਪੈਣਾ ਕਾਲੇ ਕੇ ਵਾਲੇ ਗਗਨੇ ਨੂੰ ਕਹਿੰਦੇ ਮੁੜਨਾ ਪੈਣਾ ਪਹਿਲੀ ਬਾਲ ਸੁਖਪਰੇ ਮੌੜ ਵਾਲੇ ਪ੍ਰਦੀਪ ਨੇ ਭਾਈ ਹੈ ਇਹ ਤੱਬੇ ਮੰਡੀ ਏਰੀਏ ਦੇ ਵਿੱਚੋਂ ਆਇਆ ਜ਼ਿਲ੍ਹਾ ਬਰਨਾਲਾ ਪੈਂਦਾ ਖਿਡਾਰੀ ਦਾ ਇਹ ਕਹਿੰਦੇ ਬਰਨਾਲੇ ਜ਼ਿਲ੍ਹੇ ਵਾਲਾ ਜਿਹੜੇ ਜ਼ਿਲ੍ਹੇ ਨੇ ਲਾਲੀ ਵਰਗੇ ਨੌ ਵਰਗੇ ਕ੍ਰਿਕਟ ਦੇ ਵੱਡੇ ਸਟਾਰਾਂ ਨੂੰ ਜਨਮ ਦਿੱਤਾ ਹੈ। ਲਓ ਸਭ ਨੂੰ ਦੇਖਾਂਗੇ ਸੁਣੀਏ ਵੱਡਾ ਕਹਿੰਦੇ ਪ੍ਰਦੀਪ ਸੁਖਪਰੇ ਮੌੜ ਵਾਲਾ ਪਹਿਲੀ ਬਾਲ ਤੇ ਉਂਗਲ ਖੜੀ ਕਰ ਗਿਆ ਹੈ ਖੇਡਦੇ ਗਰਾਊਂਡ ਦੇ ਵਿੱਚ ਬਹੁਤ ਤਕੜਾ ਮੈਚ ਦੋਨੋਂ ਟੀਮਾਂ ਦੇ ਦਰਮਿਆਨ ਅਗਲਾ ਪਲੇਅਰ ਜਲਦੀ ਆਵੇਗਾ ਗਰਾਊਂਡ ਦੇ ਵਿੱਚ ਕ੍ਰਿਕਟ ਦਾ ਕਹਿੰਦੇ ਵੱਡਾ ਮੱਲ ਹੈ ਮੇਰੇ ਮਿੱਤਰੋ ਬੱਬੂ ਆ ਗਿਆ ਗਰਾਊਂਡ ਦੇ ਵਿੱਚ ਸਰਦਾਰ ਗੁਰਮੇਲ ਸਿੰਘ ਦਾ ਬੇਟਾ ਆ ਗਿਆ ਗਰਾਊਂਡ ਦੇ ਵਿੱਚ ਬੱਬੂ ਭਾਈ ਰੂਪੇ ਪਿੰਡ ਦਾ ਦੁਨੀਆਂ ਦੇ ਕਹਿੰਦੇ ਸਟਾਰ ਜਿਹੜੇ ਬਠਿੰਡੇ ਜ਼ਿਲ੍ਹੇ ਦੇ ਪੈਦਾ ਕੀਤੇ ਹੈ ਚਾਹੇ ਗੱਲ ਕਹਿੰਦੇ ਲੁਧਿਆਣੇ ਦੀ ਚਾਹੇ ਬਰਨਾਲੇ ਦੀ ਪਰ ਆਹ ਖਿਡਾਰੀ ਕਹਿੰਦੇ ਬਰਨਾਲੇ ਜ਼ਿਲ੍ਹੇ ਦਾ ਹੈ। ਪ੍ਰਦੀਪ ਕਹਿੰਦੇ ਸੁਪਰੇ ਮੌੜ ਵਾਲੀ ਦੀ ਬਾਲ ਆ ਤੇ ਸਾਹਮਣੇ ਦੇਖੋ ਬੱਬੂ ਭਾਈ ਰੂਪੇ ਦੀ ਧਰਤੀ ਦਾ ਪਰ ਸਾਹਮਣੇ ਦੇਖਾਂਗੇ ਇਸ ਵੇਲੇ ਬੱਬੂ ਵੀ ਕਹਿੰਦੇ ਮੁੜ ਗਿਆ ਹੈ ਲਗਾਤਾਰ ਕਹਿੰਦੇ ਦੋ ਖਿਡਾਰੀ ਲਗਾਤਾਰ ਕਹਿੰਦੇ ਦੋ ਖਿਡਾਰੀ ਬੱਬੂ ਵੀ ਚਲਾ ਗਿਆ ਤੇ ਗਗਨ ਵੀ ਆਊਟ ਹੈ ਦੋ ਵੱਡੇ ਸਟਾਰ
आउट कर दते कहिंदे प्रदीप ने माउड सुखपुर ने माउड वाला पल्ले बल्ले करवा रहा है खेड दे ग्राउंड विच बहुत तगड़ा मैच दोनों टीमों के दरमियान अगलिया टीमों नूं मैं बेनती करांगा भी जल्दी जिहड़ियां तैयारी विच रहण क्योंकि वाधू का समा किसी भी टीम नूं नहीं दिता जाएगा यह प्रबंधक वीर वालों बेनती है लाओ सामने देखा इस वेले कौन आ गया ग्राउंड भाई रूपे वाले टाइगर आ गया क्रिकेट के टाइगर के तौर पर दुनिया जानती है आ गया कहते भाई रूपे का काला दुनिया का स्टार है मेरे मित्रों छोटी उम्र का मोटरसाइकिल का जेतू है पर प्रदीप का भी कहते बड़ा नाम है क्रिकेट की दुनिया के सुखपुर ने बाउंड वाला प्रदीप बाल पाउंड लई तैयार ते सामने कहते क्रिकेट का टाइगर भी टाइगर के तौर पर जमाना है जानता दुनिया के बड़ा नाम है मेरे मित्रों क्रिकेट के टाइगर का लो सामने काला बालक के प्रदीप सुखपुर ने बाउंड की धरती का लो फैसला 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 हैट्रिक मार दी एक ताड़ी मार दो जोरदार प्रदीप के लिए सुखपुर मौड़ वाला कहते हैं बल्ले बल्ले करवा गया है ग्राउंड के दुनिया का कहते बड़ा स्टार तोड़ दिता भाई रूपे का काला एंड तगड़ा मैच मेरे मित्रों दोनों टीम का अगला मैच माणुके राउके लो सामने देखा कि इस वेले प्रदीप सुखपुर मौड़ की धरती का बाल पाउंड लई फिर तैयार है नवा प्लेयर ब्लैकी ना खेल होगी वीरे शेयर कर दियो धन्यवाद वीरे आईडी नाल जुड़न लई वोटरी का भुलेखा ही पैदा वोटरी का पता नहीं रूप रंग जिहड़े बदल के आउंदा वोटरी लो सामने कहिंदे प्रदीप दी फिर बाल तिन बाला ते तिन प्लेयर भाई ओए रब्बा एन बाल कहिंदे बल्ले दे नाल दी लग गई ते वोटरी नूं वी कहिंदे एन मोढे ते बंध के खड़ाता प्रदीप सुखपुर रे बाउंड वाला दुनिया के स्टार खिलाड़ी जिहड़े खेड रहे हैं भी मुल पहन शरीर के जिहड़े लौदे मेहनत उठ के धन जोर जवाना का जिहड़े लैजर भरिया बेला लुट के ए अड़ियल घोड़े ने कर ही जाते ने मनमानी राजे खेले हट पासे लुटिया पाउंदी फिरे जवानी राजे खेले हट पासे लुटिया पाउंदी फिरे जवानी बाकी कहते लुटिया पा रहे खिलाड़ी अज लम्मे जटपुरे दे वेले दे दुनिया के बड़े बड़े स्टार आए हुए है कोई बरनाले जिले तो आया कोई बठिंडे तो आया पर सुखपुर मौड़ वाला भी पैंदियां ने बाला जी चढ़ चढ़ के वेखदा जमाना जी खड़ खड़ के बाकी कहते जमाना जी खड़ खड़ के वेखदा है ओवर समाप्त ते मेडन ओवर मेडन ओवर से तीन प्लेयर जे आउट गए इंदर भी बड़ा खुश है गौकिया वाला क्योंकि अज प्रदीप लैके आया है गल्लां चलणगियां मेरे मित्रों प्रदीप दियां मुंडे ने पहला ओवर पाया तो पहले ओवर दे दस दिता है भी प्रदीप कि बला का नाम है दुनिया का स्टार है मेरे मित्रों प्रदीप सुखपुर मौड़ की धरती का तगड़ा मैच दोनों टीमों के दरमियान सिरे की टक्कर जिहड़ी भी टक्कर होगी बबर शेरां दी खड़ के बेखड़ू कुल जमाना मैच दे कप उहीओ जित्तणगे जिन्हां दे डौलिया पट्टा गुट्टा दे विच जांदा है बाकी कहिंदे विरले जित के जाणगे अज जस्सू होणा दा मेला अज विरले जित के जाणगे मान होणा दा मेला लवली होणा दा सहज वर्गिआं दा मेला मेरे मित्रो विरले जित के जाणगे पर दूजे ओवर दी शुरुआत खेड दे ग्राउंड विच भुच्चो वाले दे कहिंदे बड़ी जिम्मेदारी है भुच्चो वाले ब्लैकी दे बड़ी जिम्मेदारी है करंट कहिंदे मोगे की धरती का मोगे वाले दी बाल ते भुच्चो वाला भी कहिंदे
ਨੇੜ ਦੀ ਲੱਗ ਹੈ ਰਨ ਕਹਿੰਦੇ ਚਾਰ ਆਪਣੀ ਟੀਮ ਦੇ ਲਈ ਜੋੜ ਦਿੱਤੇ ਹੈ ਖੇਡਦੇ ਗਰਾਊਂਡ ਵਿੱਚ ਵੀ ਗਿੱਦੜੀ ਦਿੰਦੀ ਹੈ ਜਨਮ ਗਿੱਦੜਾਂ ਨੂੰ ਸ਼ੇਰ ਨਹੀਂ ਕਰ ਸਕਦੀ ਕਿ ਸ਼ੇਰ ਪੈਦਾ ਜਿਹੜੀ ਜ਼ਮੀਨ ਦੇ ਵਿੱਚ ਹੋਵੇ ਗਿੱਲ ਵਾਲੀ ਉੱਥੇ ਹੁੰਦੀ ਹੈ ਫਸਲ ਢੇਰ ਪੈਦਾ ਜਿਹੜੇ ਮਾਪਿਆਂ ਨੇ ਕੀਤੀ ਹੋਵੇ ਤਪੱਸਿਆ ਉਹਨਾਂ ਦੇ ਘਰੇ ਹੁੰਦਾ ਇੱਕ ਪੁੱਤਰ ਪਲੇਅਰ ਪੈਦਾ ਡੈਡ ਬਾਲ ਹੈ ਜੀ ਡੈਡ ਬਾਲ ਹੋ ਗਈ ਜੀ ਪੈਰ ਦਾ ਫੈਸਲਾ ਹੈ ਹੈਲੋ ਬਾਲ ਜਿਹੜੀ ਟੁੱਟ ਚੁੱਕੀ ਹੈ ਬਾਲ ਜਿਹੜੀ ਡੈਡ ਹੈ ਅਪੈਰ ਦਾ ਫੈਸਲਾ ਬਹੁਤ ਤਕੜਾ ਮੈਚ ਹੈ ਦੋਨੋਂ ਟੀਮਾਂ ਦਾ ਭਾਈ ਰੂਪਾਂ ਦੇ ਕੌਕਿਆਂ ਦੀ ਟੀਮਾਂ ਕਹਿੰਦੇ ਖੇਡ ਰਹੀਆਂ ਖੇਡਦੇ ਮੈਦਾਨ ਵਿੱਚ ਦੁਨੀਆਂ ਦੇ ਸੁਪਰ ਖਿਡਾਰੀ ਇੱਕ ਦੂਜੇ ਦੇ ਅਮਲ ਸਾਹਮਣੇ ਹੈ ਮੋਗੇ ਦੀ ਧਰਤੀ ਨੇ ਵੱਡੇ ਵੱਡੇ ਸਟਾਰਾਂ ਨੂੰ ਜਨਮ ਦਿੱਤਾ ਹੈ ਜੇ ਗੱਲ ਕਹਿੰਦੇ ਮੇਰੇ ਮਿੱਤਰੋ ਐਨ ਚੱਲੀ ਹੈ ਕਰੰਟ ਦੀ ਜੇ ਗੱਲ ਕਹਿੰਦੇ ਚੱਲੀ ਹੈ ਦੁਨੀਆਂ ਦੇ ਹੋਰ ਵੀ ਜਿਹੜੇ ਵੱਡੇ ਵੱਡੇ ਤਲਵਿੰਦਰ ਦੀ ਗੱਲ ਹੈ ਜੇ ਗਗਨ ਦੀ ਗੱਲ ਹੈ ਮੋਗੇ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਖਿਡਾਰੀ ਹੈ ਪਰ ਆਹ ਖਿਡਾਰੀ ਕਹਿੰਦੇ ਮੋਗੇ ਦੇ ਜ਼ਿਲ੍ਹੇ ਦੇ ਵਿੱਚ ਉਹ ਆਇਆ ਹੈ ਇਹਦਾ ਖਾਸ ਜ਼ਿਲ੍ਹਾ ਮੋਗਾ ਹੈ ਇਹ ਕਹਿੰਦੇ ਮੋਗੇ ਵਾਲਾ ਕਹਿੰਦੇ ਕਰੰਟ ਬਾਲ ਪਾਉਣ ਦੇ ਲਈ ਤਿਆਰ ਖੇਡਦੇ ਗਰਾਊਂਡ ਦੇ ਵਿੱਚ ਦੁਨੀਆਂ ਦੇ ਸਟਾਰਾਂ ਦੀ ਗੱਲ ਮੇਰੇ ਮਿੱਤਰੋ ਅੱਜ ਜੱਟਪੁਰੇ ਦੇ ਵਿੱਚ ਜੱਟਪੁਰੇ ਦਾ ਮੇਲਾ ਦੁਨੀਆਂ ਦੇ ਵਿੱਚ ਪ੍ਰਸਿੱਧ ਹੈ ਅੱਜ ਵਿੱਕੀ ਦਾ ਸਾਊਂਡ ਹੈ ਜੱਟਪੁਰੇ ਵਾਲੇ ਦਾ ਤੇ ਜੱਟਪੁਰੇ ਦਾ ਹੀ ਖੇਡ ਗਰਾਊਂਡ ਹੈ ਮੇਰੇ ਮਿੱਤਰੋ ਤੇ ਗੱਲ ਕਹਿੰਦੇ ਆ ਘਾੜੀ ਜਿਹੜੀ ਸਿਰੇ ਲੱਗੀ ਪਈ ਹੈ ਲੋ ਕਰੰਟ ਕਹਿੰਦੇ ਬਾਲ ਪਾਉਣ ਦੇ ਲਈ ਫਿਰ ਤਿਆਰ ਸਾਹਮਣੇ ਕਹਿੰਦੇ ਕੌਣ ਹੈ ਫੁੱਟਰੀ ਦਾ ਕਹਿੰਦੇ ਭਾਈ ਰੂਪਾ ਪਿੰਡ ਭਾਈ ਰੂਪੇ ਦਾ ਕਹਿੰਦੇ ਫੁੱਟਰੀ ਖੇਡਦੇ ਗਰਾਊਂਡ ਵਿੱਚ ਟਰਾਈ ਕਰਦਾ ਹੈ ਪਰ ਦੇਖਾਂਗੇ ਇਸ ਵੇਲੇ ਤਕੜੀ ਬਾਲ ਲਓ ਸਾਹਮਣੇ ਮੋਗੇ ਵਾਲਾ ਕਰੰਟ ਬਾਲ ਪਾਉਣ ਦੇ ਲਈ ਫਿਰ ਤਿਆਰ ਮੋਗੇ ਦੀ ਧਰਤੀ ਮੇਰੇ ਮਿੱਤਰੋ ਧਰਤੀ ਜਿਹੜੀ ਧਰਤੀ ਨੇ ਵੱਡੇ ਵੱਡੇ ਸਟਾਰਾਂ ਨੂੰ ਜਨਮ ਦਿੱਤਾ ਕ੍ਰਿਕਟ ਦੀ ਨਰਸਰੀ ਦੇ ਤੌਰ ਤੇ ਮੰਨਿਆ ਜਾਂਦਾ ਜ਼ਿਲ੍ਹਾ ਪੰਜਾਬ ਦੇ 22 ਜ਼ਿਲ੍ਹਿਆਂ ਦੇ ਵਿੱਚੋਂ ਵੱਖਰੀ ਗੱਲ ਹੈ ਜ਼ਿਲ੍ਹੇ ਮੋਗੇ ਦੀ ਉਧਰ ਸਿਮਰਾ ਮੋਗੇ ਵਾਲਾ ਸਾਡਾ ਵੀਰ ਕਹਿੰਦਾ ਹੈ ਵੀ ਕਰੰਟ ਦੀਆਂ ਜਿੰਨੀਆਂ ਵਿਕਟਾਂ ਹੋਣਗੀਆਂ ਉਹਨੇ 100-100 ਦੀ ਨੋਟ ਜਿਹੜੇ ਦਿੱਤੇ ਜਾਣਗੇ ਸਿਮਰਾ ਸਾਡਾ ਵੀਰ ਬਹੁਤ ਵੱਡਾ ਧੰਨਵਾਦ ਹੈ ਜਿਹਨੇ ਵੀ ਭਰਾ ਜਿਹੜੇ ਪੁੱਜੇ ਸਾਰਿਆਂ ਦਾ ਆਪਾਂ ਵੱਡਾ ਧੰਨਵਾਦ ਕਰਦੇ ਹਾਂ ਲਓ ਕਰੰਟ ਦੀ ਬਾਲ ਤੇ ਸਾਹਮਣੇ ਫੁੱਟਰੀ ਪੱਲੇ ਤੇ ਰਨ ਚਾਰ ਹੈ ਇਹ ਆ ਫੁੱਟਰੀ ਮੇਰੇ ਮਿੱਤਰੋ ਭਾਈ ਰੂਪੀ ਪਿੰਡ ਦਾ ਰਨ ਕਹਿੰਦੇ 6-4 ਜੋੜ ਗਏ ਆਪਣੀ ਟੀਮ ਦੇ ਲਈ ਅੱਜ ਕ੍ਰਿਕਟ ਦਾ ਟਾਈਗਰ ਵੀ ਆਇਆ ਹੋਇਆ ਹੈ ਸਰਦਾਰ ਬਲਜੀਤ ਕੁਮਾਰ ਦਾ ਲਾਡਲਾ ਪੁੱਤਰ ਵੀ ਆਇਆ ਹੋਇਆ ਹੈ ਕਾਲੀ ਦੀ ਵੀ ਦੁਨੀਆ ਮੁਰੀਦ ਬਾਲਾ ਪੁੱਜਦਿਆ ਕਰੋ ਜੀ ਗਰਾਊਂਡ ਦੇ ਵਿੱਚ ਮੋਗੇ ਵਾਲਾ ਕਹਿੰਦੇ ਕਰੰਟ ਅਗਲੀ ਬਾਲ ਪਾਉਣ ਦੇ ਲਈ ਫਿਰ ਤਿਆਰ ਮੋਗੇ ਦੀ ਧਰਤੀ ਦਾ ਕਹਿੰਦੇ ਕਰੰਟ ਅਗਲੀ ਬਾਲ ਪਾਉਣ ਦੇ ਲਈ ਫਿਰ ਤਿਆਰ ਹੈ ਹਾਂਜੀ ਮਰੇ ਬਾਲਾਂ ਜਿਹੜੀਆਂ ਪਾਉਂਦੀਆਂ ਕਰ ਦਿਓ ਜੀ ਗਰਾਊਂਡ 'ਚ ਜਲਦੀ ਤੋਂ ਪਹਿਲਾਂ ਅੱਜ ਲਾਸਟ ਦਿਨ ਹੈ ਜੱਟਪੁਰੇ ਦੇ ਮੇਲੇ ਦਾ ਤੇ ਕ੍ਰਿਕਟ ਦੇ ਵੱਡੇ ਵੱਡੇ ਸਟਾਰ ਜਿਹੜੇ ਖੇਡਦੇ ਗਰਾਊਂਡ ਨਾਲ ਜੁੜੇ ਹੋਏ ਹੈ ਲਓ ਸਾਹਮਣੇ ਕਹਿੰਦੇ ਕ੍ਰਿਕਟ ਦੀ ਬਾਲ ਪਰ ਇਧਰਲੇ ਪਾਸੇ ਦੇਖਾਂਗੇ ਫੁੱਟਰੀ ਭਾਈ ਉੱਪੇ ਪਿੰਡ ਦਾ ਰਨ ਫਿਰ ਚਾਰ ਤੇ ਓਵਰ ਸਮਾਪਤ ਓਵਰਾਂ ਦੀ ਸਮਾਪਤੀ ਤੇ ਸਕੋਰ ਦਾ ਲੇਖਾ ਜੋਖਾ ਦੱਸੋ ਸਾਡਾ ਵੀਰ 9 ਸਕੋਰ ਹੈ ਜੀ 2 ਓਵਰ ਜਿਹੜੇ ਸਮਾਪਤ ਹੈ 2 ਓਵਰਾਂ ਦੀ ਖੇਡ ਸਮਾਪਤ ਬਾਲਾਂ ਦੇ ਦਿਓ ਜੀ ਗਰਾਊਂਡ 'ਚ ਓਵਰ ਸਮਾਪਤ ਹੈ ਜੀ ਓਵਰ ਓਵਰ ਸਮਾਪਤ ਹੈ ਵੀਰੇ ਓਵਰ ਸਮਾਪਤ ਹੈ ਪਹਿਲੀ ਬਾਲ ਜਿਹੜੀ ਡਾਊਟ ਸੀਗੀ ਬਲੈਕੀ ਤੇ ਓਵਰ ਜਿਹੜਾ ਸਮਾਪਤ ਹੈ ਸੁਖਰਾਜ ਵੀ ਆਇਆ ਹੋਇਆ ਧਰਮਕੋਟੀਆ ਸੁਖਰਾਜ ਵੀ ਕਹਿੰਦੇ ਆਇਆ ਹੋਇਆ ਬਹੁਤ ਵੱਡਾ ਧੰਨਵਾਦ ਹੈ ਸਾਡੇ ਵੀਰ ਦਾ ਅੱਜ ਅਪਡੇਟ ਕਰਨ ਦੇ ਲਈ ਆਇਆ ਬਹੁਤ ਵੱਡਾ ਧੰਨਵਾਦ ਕਰਾਂਗਾ ਮੈਂ ਸੁਖਰਾਜ ਸਾਡਾ ਵੀਰ ਗੁਰਤੇਜ ਅੱਜ ਬਰਨਾਲਾ ਕੋਸਕੋ ਲਾਈਵ ਦੇ ਉੱਪਰ ਦੁਨੀਆਂ ਦੇ ਵਿੱਚ ਆਏ ਦੇ ਮੈਚ ਲਾਈਵ ਕਰ ਰਿਹਾ ਬਹੁਤ ਵੱਡਾ ਧੰਨਵਾਦ ਤੀਜੇ ਓਵਰ ਦੀ ਸ਼ੁਰੂਆਤ ਧੰਨਵਾਦ ਵੀਰੇ ਸਾਰਿਆਂ ਦਾ ਕੋਈ ਵੀ ਖਿਡਾਰੀ ਜਿਹੜਾ ਪੈਰ ਨਾਲ ਬਹਿਸ ਨਾ ਕਰੇ ਕਿਉਂਕਿ ਖਿਡਾਰੀ ਜਿਹੜੇ ਬੈਠੇ ਆ ਟੀਮਾਂ ਦੇ ਬਹੁਤ ਵੱਡਾ ਧੰਨਵਾਦ ਹੈ ਜਿੰਨੇ ਵੀ ਭਰਾ ਜਿਹੜੇ ਅੱਜ ਜੱਟਪੁਰੇ ਦੇ ਖੇਡ ਗਰਾਊਂਡ ਦੇ ਨਾਲ ਜੁੜੇ ਹੋਏ ਹੈ ਮੈਚ ਬੜਾ ਸਿਰੇ ਦਾ ਦੋਨੋਂ ਟੀਮਾਂ ਦੇ ਦਰਮਿਆਨ
ਪ੍ਰਦੀਪ ਆ ਗਿਆ ਸੁਖਬਰੀ ਬਾਉਂਡ ਵਾਲਾ, ਸੁਖਬਰੀ ਬਾਉਂਡ ਵਾਲਾ ਕਹਿੰਦੇ ਪ੍ਰਦੀਪ ਆ ਗਿਆ ਖੇਡ ਦੇ ਗਰਾਊਂਡ ਵਿੱਚ, ਜ਼ਿਲ੍ਹੇ ਬਰਨਾਲੇ ਦਾ ਕਹਿੰਦੇ ਖਿਡਾਰੀ ਹੈ, ਜ਼ਿਲ੍ਹੇ ਬਰਨਾਲੇ ਦੀ ਗੱਲ ਚੱਲਦੀ ਹੈ, ਛੋਟਾ ਜ਼ਿਲ੍ਹਾ ਹੈ ਤੇ ਲੁਧਿਆਣਾ ਵੱਡਾ ਜ਼ਿਲ੍ਹਾ ਮੇਰੇ ਮਿੱਤਰੋ ਪੰਜਾਬ ਦਾ, ਜਿਹਦੀ ਆਬਾਦੀ ਵੀ ਕਹਿੰਦੇ 35.5 ਲੱਖ ਤੋਂ ਉੱਪਰ ਹੈ। ਅੱਜ ਕਹਿੰਦੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਕਮਾਲਪੁਰੇ ਦੇ ਏਰੀਏ ਦੇ ਵਿੱਚ, ਪੱਸੀਆਂ ਦੇ ਏਰੀਏ ਦੇ ਵਿੱਚ ਮੈਚ ਖੇਡੇ ਜਾ ਰਹੇ ਹੈ। ਕ੍ਰਿਕਟ ਦੇ ਦਿੱਗਜ ਪਲੇਅਰ ਜੱਟਪੁਰੇ ਦੇ ਗਰਾਊਂਡ ਵਿੱਚ ਖੇਡ ਰਹੇ ਹੈ। ਪ੍ਰਦੀਪ ਸੁਪਰ ਦੇ ਬਾਲ ਵਾਲਾ ਬਾਲ ਪਾਉਣ ਦੇ ਲਈ ਤਿਆਰ, 2 ਓਵਰਾਂ ਦੇ ਵਿੱਚ 9 ਸਕੋਰ ਹੈ, ਮੈਚ ਬੜਾ ਸਰੇਰ ਹੈ। ਭਾਈ ਰੂਪੇ ਦੀ ਟੀਮ ਖੇਡ ਰਹੀ ਹੈ ਤੇ ਸਾਹਮਣੇ ਕੌਣ ਹੈ, ਬਾਬੇ ਰੂਮੀ ਦੀ ਧਰਤੀ ਹੈ ਤੇ ਭੁੱਚੋ ਕਲਾ ਪਿੰਡ ਦਾ ਖਿਡਾਰੀ ਦਾ, ਅੰਮ੍ਰਿਤ ਦੇ ਪਿੰਡ ਦਾ ਖਿਡਾਰੀ ਹੈ, ਬੁਲਟ ਦਾ ਕਹਿੰਦੇ ਵੱਡਾ ਵੀਰ, ਲਓ ਸਾਹਮਣਾ ਕਰਨ ਲਈ ਤਿਆਰ। ਇਹ ਸੁਖਦੀਪ ਮਾਨ ਹੋਣਾ ਦੇ ਪਿੰਡ ਦਾ ਹੈ, ਜਿਹਨਾਂ ਨੇ ਕਹਿੰਦੇ ਬੱਲੇ ਬੱਲੇ ਕਰਵਾਈ ਹੈ। ਮੇਰੇ ਮਿੱਤਰੋ ਸੱਦਾ ਸਿੰਘ ਵਾਲੇ ਦੇ ਵਿੱਚ ਲੰਡੀ ਜੀਪ ਜਿੱਤਿਆ ਮਰਾੜੂ ਵਾਲਾ ਜੋੜਾ ਤੇ ਖੇਡਿਆ ਕਹਿੰਦੇ ਸੁਪਰੇ ਮੌੜ ਦੀ ਟੀਮ ਲਈ, ਸੁਪਰੇ ਵਾਲਾ ਪ੍ਰਦੀਪ ਕਹਿੰਦੇ ਆਇਆ ਹੋਇਆ, ਕਿਸੇ ਗਲਤੀ ਸੱਦਿਆ, ਇੰਦਰ ਨੇ ਕਹਿੰਦੇ ਕਿਸੇ ਗਲਤੀ ਸੱਦਿਆ ਕਿਉਂਕਿ ਵੱਡਾ ਨਾਮ ਹੈ ਕਹਿੰਦੇ ਪ੍ਰਦੀਪ ਦਾ। ਲਓ ਪ੍ਰਦੀਪ ਕਹਿੰਦੇ ਬਾਲ ਪਾਉਣ ਲਈ ਤਿਆਰ ਤੇ ਸਾਹਮਣੇ ਕਹਿੰਦੇ ਭੁੱਚੋ ਵਾਲਾ, ਭੁੱਚੋ ਵਾਲਿਆ ਕੁਝ ਕਰਨਾ ਪੈਣਾ ਹੈ, ਮੈਚ ਬੜਾ ਸਿਰੇ ਦਾ, ਦੋਨੋਂ ਟੀਮਾਂ ਦਾ ਜ਼ਿਆਦਾ ਜ਼ੋਰ ਲੱਗਿਆ ਹੋਇਆ ਹੈ, ਵੀ ਜੋਸ਼ ਦੇ ਜਵਾਨੀ ਹੁੰਦਾ, ਉਮਰਾਂ ਦਾ ਖੇਡ ਬਈ ਇਹਦੇ ਵਿੱਚ ਹੁੰਦਾ, ਸਾਨਾ ਵਾਲਾ ਭੇਡ ਬਈ, ਬਾਕੀ ਟੱਕਰ ਕਹਿੰਦੇ ਬੱਬਰ ਸ਼ੇਰਾਂ ਬਈ। ਪਰ ਸਾਹਮਣੇ ਦੇਖਾਂਗੇ ਭੁੱਚੋ ਵਾਲਾ ਬਲੈਕੀ ਰਨ ਸਿੰਗਲ ਆਪਣੀ ਟੀਮ ਦੇ ਲਈ ਜੋੜਦਾ ਹੋਇਆ, ਮਾਣੂ ਕੇ ਸੰਧੂ ਵਾਲਾ ਕਹਿੰਦੇ ਗੋਪੀ ਵੱਡੇ ਮਾਨ ਕਰਦਾ ਭੁੱਚੋ ਵਾਲੀ ਦੀ ਖੇਡ ਦੇ ਉੱਪਰ, ਮੋਟਰਸਾਈਕਲ ਦੀਆਂ ਚਾਬੀਆਂ ਵੀ ਫੜਾਈਆਂ ਜਦੋਂ ਮਾਣੂਕੇ ਦਾ ਕੱਪ ਖੇਡਿਆ ਗਿਆ ਤੇ ਗੱਲਾਂ ਚੱਲੀਆਂ, ਮੋਟਰਸਾਈਕਲ ਵੀ ਕਹਿੰਦੇ ਦਿੱਤਾ ਗਿਆ ਭੁੱਚੋ ਵਾਲੇ ਨੂੰ, ਵੱਡੇ ਸਨਮਾਨ ਜਿਹੜੇ ਹੋਏ ਹੈ ਅੱਜ ਕਹਿੰਦੇ ਟੀਮ ਲੈ ਕੇ ਪਹੁੰਚਿਆ ਹੋਇਆ। ਲਓ ਸਾਹਮਣੇ ਦੇਖਾਂਗੇ ਇਸ ਵੇਲੇ ਅਗਲੀ ਬਾਲ ਪ੍ਰਦੀਪ ਦੀ ਫੇਰ ਤੇ ਸਾਹਮਣੇ ਗੁੱਟਰੀ, ਭਾਈ ਰੂਪੇ ਵਾਲਾ ਕਹਿੰਦੇ ਗੁੱਟਰੀ ਖੇਡ ਦੇ ਗਰਾਊਂਡ ਵਿੱਚ, ਲਓ ਭੱਜਿਆ ਜਾਂਦਾ ਤੇ ਰਨ ਜਿਹੜਾ ਸਿੰਗਲ ਆਪਣੀ ਟੀਮ ਦੇ ਲਈ ਜੋੜਦਾ ਹੈ ਖੇਡ ਦੇ ਗਰਾਊਂਡ ਵਿੱਚ, ਮੈਚ ਪੂਰਾ ਸਿਰੇ ਦਾ, ਦੋਨੋਂ ਟੀਮਾਂ ਦੀ ਟੱਕਰ ਕਹਿੰਦੇ ਬਰਾਬਰ ਦੀ ਹੈ, ਐਨ ਸਿਰੇ ਦਾ ਮੈਚ ਮੇਰੇ ਮਿੱਤਰੋ, ਦੋਨੋਂ ਟੀਮਾਂ ਦਾ ਕਿਹੜੀ ਟੀਮ ਨੇ ਜਿੱਤਣਾ ਇਹ ਪਰਮਾਤਮਾ ਜਾਣਦਾ ਹੈ, ਕਿਉਂਕਿ ਜ਼ੋਰ ਪੂਰਾ ਲੱਗ ਰਿਹਾ। ਸੁਖਬਰੇ ਵਾਲਾ ਪ੍ਰਦੀਪ ਕਹਿੰਦੇ ਅਗਲੀ ਬਾਲ ਪਾਉਣ ਦੇ ਲਈ ਫਿਰ ਤਿਆਰ ਖੇਡ ਦੇ ਗਰਾਊਂਡ ਵਿੱਚ, ਵੀ ਜੱਟਪੁਰੇ ਦੇ ਮੁੰਡੇ ਦੇਖ ਲਓ, ਮੁੰਡੇ ਬੋਲ ਪਗਾਉਂਦੇ, ਕਿਰਤ ਕਮਾਈ ਉਹ ਖੇਡਾਂ ਉੱਤੇ ਲਾਉਂਦੇ, ਖਰੇ ਖੋਤੇ ਗੱਲ ਕਰਦੇ ਧੜਕਾ ਕੇ, ਰਾਜੇ ਖੇਲੇ ਸੱਚੇ ਮਿੱਤਰ, ਮਿਲਦੇ ਜੱਫੀਆਂ ਪਾ ਕੇ, ਫਿਲਡਰ ਨੇ ਕੋਈ ਕਸਰ ਨਹੀਂ ਛੱਡੀ, ਮੌਕਿਆਂ ਵਾਲਿਆ ਫਿਲਡਰ ਨੇ ਕੋਈ ਕਸਰ ਨਹੀਂ ਛੱਡੀ, ਪਰ ਪਹੁੰਚੋ ਦੂਰ ਹੈ, ਰੈਡ ਸਿੰਗਲ ਭੁੱਚੋ ਵਾਲੇ ਦੀ ਜੋੜ ਦਿੰਦਾ ਹੈ। ਅਗਲੀ ਵਾਲ ਫੇਰ ਪ੍ਰਦੀਪ ਦੀ ਖੇਡ ਦੇ ਗਰਾਊਂਡ ਵਿੱਚ, ਬੜਾ ਤਕੜਾ ਮੈਚ ਹੈ, ਵੀ ਭੱਜਦਿਆਂ ਨੂੰ ਇੱਕੋ ਜਿਹੇ ਬਾਹਰ ਮਿੱਤਰੋ, ਟੱਕਰੇ ਨੇ ਹਾਣੀਆਂ ਨੂੰ ਹਾਰ ਮਿੱਤਰੋ, ਰਾਜਾ ਖੇਲਾ ਲਿਖੇ ਗੱਲ ਲੱਖ ਲੱਖ ਦੀ ਧੁੰਮ ਪੈ ਗਈ ਯਾਰੋ ਜੱਟਪੁਰੇ ਦੇ ਕ੍ਰਿਕਟ ਕੱਪ ਦੀ, ਧੁੰਮ ਪੈ ਗਈ ਯਾਰੋ ਜੱਟਪੁਰੇ ਦੇ ਕ੍ਰਿਕਟ ਕੱਪ ਦੀ, ਬਾਕੀ ਕਦੇ ਜੱਟਪੁਰੇ ਦੇ ਕ੍ਰਿਕਟ ਕੱਪ ਦੀ ਧੁੰਮ ਪਈ ਹੋਈ ਹੈ। ਅਗਲੀ ਵਾਲ ਫੇਰ ਫੁੱਟਰੀ, ਭਾਈ ਰੂਪੇ ਵਾਲਾ ਖੇਡ ਦੇ ਗਰਾਊਂਡ ਵਿੱਚ, ਖੇਡਾਂ ਦਾ ਸ਼ਾਟ ਅੱਗੇ, ਫਿਲਡਰ ਬੜਾ ਤੇਜ਼ ਹੈ, ਰਨ ਸਿੰਗਲ ਸਿੰਗਲ ਰਨ ਸਿੰਗਲ, ਤਾੜੀਆਂ ਵੱਜੀਆਂ, ਵੀ ਵੱਜੀਆਂ ਤਾੜੀਆਂ ਤੋਂ ਪਤਾ ਲੱਗ ਜਾਂਦਾ ਲੋਕਾਂ ਦੇ ਮਨ ਨੂੰ ਲੱਗ ਜਾਂਦਾ, ਦੁਨੀਆਂ ਪੂਜਦੀ ਯੋਧਿਆਂ ਨੂੰ ਕੋਈ ਨਾਮ ਨਹੀਂ ਲੈਂਦਾ ਭੱਜਿਆ ਦਾ, ਦੁਨੀਆਂ ਪੂਜਦੀ ਯੋਧਿਆਂ ਨੂੰ ਕੋਈ ਨਾਮ ਨਹੀਂ ਲੈਂਦਾ ਭੱਜਿਆ ਦਾ, ਬਾਕੀ ਕਹਿੰਦੇ ਐਨ ਸ਼ੇਰ ਵਰਗੇ ਖਿਡਾਰੀ ਜਿਹੜੇ ਖੇਡ ਰਹੇ ਹੈ, ਬਲੀ ਬਾਬਾ ਦੇ ਪੋਤਾ ਸਾਹਮਣੇ ਸੀ ਅੱਜ, ਕਹਿੰਦੇ ਸੁਖਬਰੇ ਵਾਲਾ ਐਨ ਬੱਲੇ ਬੱਲੇ ਤੇ ਧੱਡ ਧੱਡ ਕਰਵਾ ਰਿਹਾ ਹੈ ਮੇਰੇ ਮਿੱਤਰੋ ਖੇਡ ਦੇ ਗਰਾਊਂਡ ਵਿੱਚ, ਬੜਾ ਤਕੜਾ ਮੈਚ। ਲਓ ਸਾਹਮਣੇ ਦੇਖਾਂਗੇ ਸੁਖਬਰੇ ਮਾਉੜ ਵਾਲੇ ਪ੍ਰਦੀਪ ਦੀ ਅਗਲੀ ਵਾਲ ਫਿਰ ਪੈਣੀ ਹੈ ਖੇਡ ਦੇ ਗਰਾਊਂਡ ਵਿੱਚ, ਸਾਹਮਣੇ ਦੇਖਾਂਗੇ ਇਸ ਵੇਲੇ ਭੁੱਚੋ ਦੀ ਧਰਤੀ ਦਾ ਬਲੈਕੀ ਫਿਰ ਸਾਹਮਣਾ ਕਰਨ ਲਈ ਤਿਆਰ। ਵੱਲ ਕੋਟੜੇ ਦਾ ਮਾਨ ਖੇਡ ਕੇ ਗਿਆ, ਬੱਲੇ ਬੱਲੇ ਕਰਵਾਈ ਅੱਜ ਨਹੀਂ ਪੁੱਜਿਆ ਕਿਉਂਕਿ ਕਢਾਣੀ ਕਲਾਂ ਦੇ ਕੱਪ ਦੇ ਖੇਡਣਾ ਸੀਗਾ ਮਾਨ ਨੇ, ਅੱਜ ਨਹੀਂ ਆਇਆ ਕੋਟੜੇ ਵਾਲਾ, ਤੇ ਆਇਆ ਹੋਇਆ ਕਹਿੰਦੇ ਖੋਸੇ ਪਰਿਵਾਰ ਦਾ, ਕਾਲੀਕੇ ਪਿੰਡ ਦਾ ਕਹਿੰਦੇ ਗਗਨਾ। ਅਗਲੀ ਵਾਰ ਪ੍ਰਦੀਪ ਦੀ ਫੇਰ ਤੇ ਸਾਹਮਣੇ ਭੁੱਚੋ ਵਾਲਾ, ਦਿਮਾਗ ਦੀ ਖੇਡ ਖੇਡੀ ਹੈ ਇਹ ਕੌਕਿਆਂ ਵਾਲਾ, ਕਹਿੰਦੇ ਇੰਦਰ ਹੈ ਜਿਹਨੇ ਬਾਲ ਫੀਲਡ ਕੀਤੀ ਹੈ ਤੇ ਰਨ ਜਿਹੜਾ ਸਿੰਗਲ ਜੁੜ ਗਿਆ ਓਵਰ ਸਮਾਪਤ, ਤਿੰਨਾਂ ਦੇ ਵਿੱਚ ਸੁਖਰਾਜ ਰਨ ਦੱਸੋ ਕਿੰਨੇ ਬਣ ਗਏ, 14 ਸਕੋਰ ਹੈ ਜੀ, 3 ਓਵਰ ਸਮਾਪਤ, 2 ਓਵਰਾਂ ਦੀ ਖੇਡ ਜਿਹੜੀ ਬਾਕੀ, 14 ਸਕੋਰ ਹੈ, 3 ਓਵਰ ਸਮਾਪਤ, ਮਾਣੋ ਕਹਿੰਦੇ ਰਾਉਗੇ ਦੀਆਂ ਟੀਮਾਂ ਟਾਸ ਕਰ ਲੈਣ ਮੇਰੀ ਬੇਨਤੀ ਅਗਲੇ ਮੈਚ ਦੇ ਲਈ।
ਇੱਧਰ ਮੁੰਡੇ ਦਾ ਨਾਂ ਕੀ ਹੈ? ਲਓ ਕਾਰੀ ਬਾਲ ਪਾ ਰਿਹਾ ਗੇਟ ਦੇ ਗਰਾਊਂਡ ਵਿੱਚ, ਕਾਰੀ ਦੀ ਬਾਲ ਪੈ ਗਈ ਹੈ, ਪਰ ਸਾਹਮਣੇ ਦੇਖਾਂਗੇ ਇਸ ਵੇਲੇ ਅੰਪਾਇਰ ਦਾ ਫੈਸਲਾ ਕੀ ਹੋਵੇਗਾ। ਅੰਪਾਇਰ ਦਾ ਫੈਸਲਾ ਸਿਮਰਾ ਫੈਸਲੇ ਕਰੇਗਾ, ਨਾਟ ਆਊਟ ਆ ਸਿਮਰਾ ਨਹੀਂ ਬਣਦਾ ਮਾੜੂਕੇ ਵਾਲਾ, ਕਿਉਂਕਿ ਵੱਡਾ ਤਜਰਬਾ ਕ੍ਰਿਕਟ ਦਾ, ਵੱਡਾ ਪਲੇਅਰ ਸਿਮਰਾ ਮਾੜੂਕੇ ਦਾ। ਲਓ ਸਾਹਮਣੇ ਦੇਖਾਂਗੇ ਇਸ ਵੇਲੇ ਅਗਲੀ ਬਾਲ, ਕਹਿੰਦੇ ਤਾਰੀ ਫਿਰ ਪਾਉਣ ਦੇ ਲਈ ਤਿਆਰ ਹੈ। ਤਾਰੀ ਕਹਿੰਦੇ ਖੇਡ ਦੇ ਗਰਾਊਂਡ ਵਿੱਚ ਕੌਕਿਆਂ ਦੀ ਧਰਤੀ ਦਾ, ਕਹਿੰਦੇ ਬੀਤ ਬਲਜੀਤ ਦੇ ਪਿੰਡ ਦਾ ਖਿਡਾਰੀ ਹੈ, ਵੱਡਾ ਨਾਮ ਹੈ ਬੀਤ ਬਲਜੀਤ ਦਾ। ਇੰਦਰ ਵਰਗਾ ਦੇ ਕਹਿੰਦੇ ਚਰਚੇ ਹੈ ਮੇਰੇ ਮਿੱਤਰੋ। ਲਓ ਤਾਰੀ ਦੀ ਬਾਲ ਦੇ ਸਾਹਮਣੇ ਭੁੱਚੋ ਵਾਲਾ ਬਲੈਕੀ, ਖੇਡ ਦੇ ਗਰਾਊਂਡ ਦੇ ਵਿੱਚ ਖੇਡਾ ਸ਼ਾਟ ਤੇ ਰਨ ਸਿੰਗਲ, ਤੇ ਅਗਲੀ ਬਾਲ ਫਿਰ ਸਿੰਗਲ ਨਹੀਂ ਲਿਆ, ਡੋਟ ਬਾਲ, ਬਾਲ ਜਿਹੜੀ ਡੋਟ ਹੈ। ਭੁੱਚੋ ਵਾਲਾ ਕਹਿੰਦਾ ਵੀ ਬਚੀਆ ਬਾਲਾ ਖੇਡ ਕੇ ਧੜ ਧੜ ਕਰਵਾਉਣੀ ਹੈ, ਪਰ ਸਾਹਮਣੇ ਵੀ ਕਹਿੰਦੇ ਤਾਰੀ ਵਾਲਾ ਪਾ ਰਿਹਾ। ਤਾਰੀ ਦਾ ਵੀ ਕਹਿੰਦੇ ਵੱਡਾ ਨਾਮ ਹੈ ਮੇਰੀ ਮਿੱਤਰੋ। ਬਾਲਾ ਦੇ ਦੋ ਜੀ ਗਰਾਊਂਡ 'ਚ ਜਲਦੀ, ਆ ਪਿਆ ਅੰਬਿਆਰ, ਅੰਬਿਆਰ ਇੱਧਰ ਪਈਆਂ, ਲੱਗਣ ਪਿਆਰ ਨੂੰ ਫੜਾ ਦੀ, ਸਹੀ ਆ ਕਹਿੰਦੇ। ਅੰਬਰ ਆਇਆ, ਲਓ ਤਾਰੀ ਅਗਲੀ ਬਾਲ ਪਾਉਣ ਦੇ ਲਈ ਫਿਰ ਤਿਆਰ ਖੇਡ ਦੇ ਗਰਾਊਂਡ ਵਿੱਚ। ਸਾਹਮਣੇ ਭੁੱਚੋ ਵਾਲਾ ਕੁਝ ਕਰਨਾ ਪੈਣਾ, ਪਾਣੀ ਸਿਰ ਤੋਂ ਲੰਘਦਾ ਲੱਗਦਾ, ਕੁਝ ਕਰਨਾ ਪੈਣਾ। ਪਰ ਅੱਜ ਕਹਿੰਦੇ ਇੰਦਰ ਐਂਡ ਸਿਰੇ ਦੀ ਟੀਮ ਲੈ ਕੇ ਆਇਆ, ਨੱਕੋ ਨੱਕ ਭਰੀ ਹੋਈ ਹੈ ਸਟਾਰਾਂ ਦੇ ਨਾਲ, ਕਿਉਂਕਿ ਮੁੰਡੇ ਚੜ੍ਹਦੀ ਬਰੇਸ ਦੇ ਸਟਾਰ ਹੈ। ਲਓ ਸਾਹਮਣੇ ਕਹਿੰਦੇ ਤਾਰੀ ਦੀ ਫਿਰ ਬਾਲ, ਭੁੱਚੋ ਵਾਲਾ ਬਲੈਕੀ, ਪਰ ਐਨ ਕਹਿੰਦੇ ਬੰਨ ਕੇ ਖੜਾਦਾ, ਐਨ ਬੰਨ ਕੇ ਖੜਾਦਾ ਭੁੱਚੋ ਦਾ ਬਲੈਕੀ। ਸਾਹਮਣੇ ਕਹਿੰਦੇ ਤਾਰੀ ਤਕੜੀਆਂ ਬਾਲਾਂ ਪਾ ਰਿਹਾ ਮੇਰੇ ਮਿੱਤਰੋ, ਵੀ ਮਾੜਾ ਖੇਡ ਕੇ ਖਿਡਾਰੀ ਹੁੰਦਾ ਤੱਕਦਾ, ਸਿੱਧਾ ਤਾਂ ਨਹੀਂ ਕੋਈ ਸਟਾਰ ਜੰਮਦਾ, ਜਿਹੜਾ ਰਾਤੋ ਰਾਤ ਬਣੂ ਫਿਰੇ ਸਟਾਰ, ਉਹ ਬੰਦਾ ਨਹੀਂ ਉਰੇ ਦਾ ਕਿਸੇ ਕੰਮ ਦਾ। ਲੀਲਾ ਵਾਲਾ ਮੋੜਾ ਗੱਲਾਂ ਸੱਚ ਲਿਖਦਾ, ਹੌਲੀ ਹੌਲੀ ਬੰਦਾ ਪੌੜੀ ਚੜ੍ਹਨੀ ਸਿੱਖਦਾ, ਰਾਤੋ ਰਾਤ ਕੋਈ ਸਟਾਰ ਨਹੀਂ ਬਣਦੇ ਹੁੰਦੇ, ਮਿਹਨਤ ਕਰਨੀਆਂ ਪੈਂਦੀਆਂ, ਫਿਰ ਜਾ ਕੇ ਮੰਜ਼ਲਾ ਸਰ ਹੁੰਦੀ ਹੈ, ਫਿਰ ਜਾ ਕੇ ਸੁਪਰ ਸਟਾਰਾਂ ਦੇ ਵਿੱਚ ਨਾਮ ਆਉਂਦਾ। ਪਰ ਰਨ ਕਹਿੰਦੇ 6 ਭੁੱਚੋ ਦੇ ਬਲੈਕੀ ਨੇ ਜੋੜ ਦਿੱਤੇ ਹੈ। ਅਗਲੀ ਬਾਲ ਫੇਰ ਤਾਰੀ ਜੀ ਦੇ ਸਾਹਮਣੇ, ਦੇਖੋ ਭੁੱਚੋ ਵਾਲਾ ਬਲੈਕੀ ਦੇ ਇੰਦਰ ਟਰਾਈ ਕਰਦਾ ਖੇਡ ਦੇ ਗਰਾਊਂਡ ਦੇ ਵਿੱਚ। ਰਨ 4, ਰਨ 4, ਬੜੀ ਤੇਜ਼ ਆਊਟ ਫੀਲਡ ਹੈ, ਰਨ ਕਹਿੰਦੇ 4 ਜਿਹੜੇ ਜੁੜ ਗਏ ਹੈ ਖੇਡ ਦੇ ਗਰਾਊਂਡ ਵਿੱਚ। ਓਵਰ ਸਿਮਰੇ ਫੈਸਲਾ ਕੀ ਹੈ? ਸਹੀ ਹੈ ਬਾਲ, ਓਵਰ ਸਮਾਪਤ ਹੈ, 24 ਸਕੋਰ ਹੈ ਜੀ 4 ਦੇ ਵਿੱਚ, 4 ਓਵਰ ਜਿਹੜੇ ਸਮਾਪਤ, 24 ਸਕੋਰ, ਲਾਸਟ ਓਵਰ ਦੀ ਖੇਡ ਜਿਹੜੀ ਬਾਕੀ ਹੈ ਖੇਡ ਦੇ ਗਰਾਊਂਡ ਵਿੱਚ। ਦੋਨੋਂ ਟੀਮਾਂ ਕਹਿੰਦੇ ਐਨ ਜੁੱਝ ਰਹੀਆਂ ਮੇਰੇ ਮਿੱਤਰੋ ਜਿੱਤਣ ਦੇ ਲਈ, ਵੀ ਜਿੱਤਾਂ ਹਾਰਾਂ ਦੇ ਫੈਸਲੇ ਨਾ ਅਧੂਰੇ ਰਹਿਣਗੇ, ਚੱਲਦੇ ਆ ਮੈਚਾਂ ਦੇ ਵਿੱਚ ਮਿੱਤਰੋ ਪਟਾਕੇ ਪੂਰੇ ਪੈਣਗੇ, ਚੱਲਦੇ ਆ ਮੈਚਾਂ ਵਿੱਚ ਮਿੱਤਰੋ ਪਟਾਕੇ ਪੂਰੇ ਪੈਣਗੇ, ਬਾਕੀ ਪਟਾਕੇ ਪੈਣਗੇ ਅੱਜ ਜੱਟਪੁਰੇ ਦੀ ਧਰਤੀ ਤੇ। ਮੇਲਾ ਕਹਿੰਦੇ ਐਨ ਸਿਰੇ ਦਾ, ਗੁਰੂਆਂ ਪੀਰਾਂ ਦੀ ਧਰਤੀ ਹੈ ਮੇਰੇ ਮਿੱਤਰੋ ਜੱਟਪੁਰਾ, ਤੇ ਐਨ ਕਹਿੰਦੇ ਰੌਣਕਾਂ ਵੱਡੀਆਂ, ਲਾਸਟ ਦਿਨ ਅੱਜ ਜੱਟਪੁਰੇ ਦੇ ਮੇਲੇ ਦਾ, ਲਾਸਟ ਓਵਰ ਬਾਕੀ ਹੈ। ਇੰਦਰ ਮੁੰਡੇ ਦਾ ਨਾਂ ਜ਼ਰੂਰ ਦੱਸੀ ਗਈ ਹੈ। ਲਓ ਦੀਪਾ ਖੇਡ ਦੇ ਮੈਦਾਨ ਵਿੱਚ, ਕੌਕਿਆਂ ਦੀ ਧਰਤੀ ਦਾ, ਕੌਕਿਆਂ ਵਾਲਾ ਕਹਿੰਦੇ ਦੀਪਾ ਬਾਲ ਪਾਉਣ ਦੇ ਲਈ ਤਿਆਰ ਖੇਡ ਦੇ ਗਰਾਊਂਡ ਵਿੱਚ। ਬੜਾ ਸਿਰੇ ਦਾ ਮੈਚ ਹੈ, ਵੀ ਸਿੰਘ ਫਸ ਗਏ ਕੁੰਡੀਆਂ ਦੇ, ਕੋਈ ਨਿੱਤਰੂ ਬੜੇ ਮੇ ਖਾਣੀ, ਡਾਂਗ ਉੱਤੇ ਡੇਰਾ ਜੱਟ ਦਾ, ਆ ਗੱਲ ਦਾ ਝੂਠ ਨਾ ਜਾਣੀ, ਡਾਂਗ ਉੱਤੇ ਡੇਰਾ ਜੱਟ ਦਾ, ਆ ਗੱਲ ਦਾ ਝੂਠ ਨਾ ਜਾਣੀ। ਮੈਚ ਬੜਾ ਸਿਰੇ ਦਾ, ਕੁੰਡੀਆਂ ਦੇ ਸਿੰਘ ਜਿਹੜੇ ਫਸੇ ਹੋਏ ਹੈ, ਤਕੜਾ ਮੈਚ ਮੇਰੇ ਮਿੱਤਰੋ। ਭੁੱਚੋ ਵਾਲਿਆ ਬੱਚੀਆਂ ਵਾਲਾਂ ਦੇ ਵਿੱਚ ਕੁਝ ਕਰਨਾ ਪੈਣਾ, ਗੁੱਡਾ ਕਹਿੰਦੇ ਅਗਲੀ ਬਾਲ ਪਾਉਣ ਦੇ ਲਈ ਫਿਰ ਤਿਆਰ ਹੈ, ਕੌਕਿਆਂ ਦੀ, ਕੌਕਿਆਂ ਵਾਲੀ ਦੀ ਬਾਲ, ਤੇ ਸਾਹਮਣੇ ਕਹਿੰਦੇ ਭੁੱਚੋ ਵਾਲਾ ਬਲੈਕੀ ਖੇਡ ਦੇ ਗਰਾਊਂਡ ਵਿੱਚ। ਸਿਮਰਾ ਨਹੀਂ ਮੰਨਦਾ ਮਾੜੂਕੇ ਵਾਲਾ, ਸਿਮਰਾ ਨਹੀਂ ਮੰਨਦਾ ਮਾੜੂਕੇ ਵਾਲਾ, ਫੈਸਲੇ ਕਰ ਗਿਆ ਵੀ ਬਾਲ ਜਿਹੜੀ ਸਹੀ ਹੈ, ਐਨ ਤਕੜੀ ਬਾਲ ਪਾਈ ਹੈ ਮੁੰਡੇ ਨੇ ਖੇਡ ਦੇ ਗਰਾਊਂਡ ਵਿੱਚ। ਅਗਲੀ ਬਾਲ ਫੇਰ ਕੌਕਿਆਂ ਦੀ ਧਰਤੀ ਦਾ ਦੇ ਸਾਹਮਣੇ, ਉਂਗਲ ਖੜੀ, ਉਂਗਲ ਖੜੀ, ਤੇ ਭੁੱਚੋ ਵਾਲਾ ਵੀ ਕਹਿੰਦੇ ਆਊਟ ਹੋ ਕੇ ਵਾਪਸ ਹੈ, ਵੀ ਜਿਹੜਾ ਤੀਰ ਨਿਸ਼ਾਨੋ ਖੁੰਝ ਜੇ ਉਹ ਕਾਹਦਾ ਹੈ ਹਥਿਆਰ, ਜਿੱਤ ਹਮੇਸ਼ਾ ਉਹਦੀ ਦੋਸਤੋ ਜਿਹੜਾ ਪਹਿਲਾ ਕਰਜੇ ਵਾਰ, ਜਿਹੜਾ ਪਹਿਲਾ ਕਰਜੇ ਵਾਰ। ਬਾਕੀ ਕਹਿੰਦੇ ਕੌਕਿਆਂ ਦੀ ਟੀਮ ਨੇ ਬੱਲੇ ਬੱਲੇ ਕਰਵਾਤੀ ਹੈ, ਭਾਈ ਰੂਪੇ ਦੀ ਟੀਮ ਕਹਿੰਦੇ ਐਨ ਸਟਾਰਾਂ ਨੇ ਕਹਿੰਦੇ ਨੱਕੋ ਨੱਕ ਭਰੀ ਹੋਈ ਹੈ, ਤੇ ਮੁੰਡਿਆਂ ਨੇ ਬੰਨ ਕੇ ਖੜਾਤੀ ਹੈ। ਅਗਲੀ ਬਾਲ ਕਹਿੰਦੇ ਕੌਕਿਆਂ ਵਾਲਾ ਫੇਰ ਪਾਉਣ ਦੇ ਲਈ ਤਿਆਰ,
ਜਿਲ੍ਹੇ ਲੁਧਿਆਣੇ ਦਾ ਵੱਡਾ ਪਿੰਡ ਹੈ ਕੌਕਿਆ ਤੇ ਸਾਹਮਣੇ ਦੇਖਾਂਗੇ ਇਸ ਵੇਲੇ ਨਵਾਂ ਪਲੇਅਰ ਆਵੇਗਾ ਭਾਈ ਰੂਪੇ ਦੀ ਟੀਮ ਦਾ ਮਾਣੂਕੇ ਦੀ ਟੀਮ ਦਾ ਪਲੇਅਰ ਆਵੇ ਜੀ ਮਾਣੂਕੇ ਦੀ ਟੀਮ ਦਾ ਲਓ ਭਾਈ ਰੂਪੇ ਦਾ ਕਹਿੰਦੇ ਜੈਕਰਨ ਸਿੰਗਲ ਆਪਣੀ ਟੀਮ ਦੇ ਲਈ ਜੋੜਦਾ ਖੇਡਦੇ ਗਰਾਊਂਡ ਵਿੱਚ ਦੂਜੇ ਦੀ ਟਰਾਈ ਬੱਲੇ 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 ਦੋ ਰਨ ਜਿਹੜੇ ਜੋੜ ਦਿੱਤੇ ਆਪਣੀ ਟੀਮ ਦੇ ਲਈ ਬਹੁਤ ਤਕੜਾ ਮੈਚ ਹੈ ਦੋਨੋਂ ਟੀਮਾਂ ਦਾ ਕੁਝ ਬਾਲਾਂ ਜਿਹੜੀਆਂ ਬਾਕੀ ਭਾਈ ਰੂਪਾ ਤੇ ਕੌਕੇ ਦਾ ਮੈਚ ਜਿਹੜਾ ਖੇਡਦੇ ਗਰਾਊਂਡ ਦੇ ਵਿੱਚ ਆਪਾਂ ਤੱਕ ਰਹੇ ਦੋਨੋਂ ਟੀਮਾਂ ਦਾ ਬੜਾ ਸੇਰੀ ਦਾ ਮੈਚ ਖੇਡਿਆ ਜਾ ਰਿਹਾ ਅਗਲਾ ਮੈਚ ਮਾਰੂਗੇ ਤੇ ਰਾਉਕੇ ਦੀਆਂ ਟੀਮਾਂ ਦਾ ਖੇਡਿਆ ਜਾਣਾ ਦੋਨੋਂ ਟੀਮਾਂ ਕਹਿੰਦੇ ਸਿਰੇ ਦੀਆਂ ਟੀਮਾਂ ਹੈ ਪਰ ਸਾਹਮਣੇ ਕਹਿੰਦੇ ਭਾਈ ਰੂਪੇ ਦੇ ਜੈਕ ਦੀ ਟਰਾਈ ਕੀਤੀ ਹੈ ਤੇ ਬਾਲ ਜੀ ਦਾ ਫੈਸਲਾ ਹੋ ਗਿਆ ਹੈ ਸਿਮਰਾ ਫੈਸਲਾ ਕਰਦਾ ਵੀ ਨੋ ਬਾਲ ਅੰਪਾਇਰ ਦਾ ਫੈਸਲਾ ਨੋ ਬਾਲ ਜਿਹੜੀ ਹੋ ਗਈ ਹੈ ਖੇਡਦੇ ਗਰਾਊਂਡ ਵਿੱਚ ਬਹੁਤ ਤਕੜਾ ਮੈਚ ਵੀ ਸਫਲਤਾ ਕਦਮ ਉਹਦੇ ਚੁੰਮਣ ਲੱਗ ਜੇ ਨਿਗਾਹ ਰੱਬ ਦੀ ਜਿਸ ਤੇ ਮਿਹਰਬਾਨ ਹੋ ਜੇ ਪਤਾ ਨਾ ਲੱਗੇ ਕਦੇ ਉਹ ਦਿੰਦਾ ਉੱਚੀ ਬੰਦੇ ਦੀ ਕਿੱਦਾਂ ਸ਼ਾਨ ਹੋ ਜੇ ਖੜੋਲੀ ਵਾਲਿਆਂ ਦੇਣ ਵਾਲਾ ਖੋਣ ਵੀ ਜਾੜਦਾ ਹੈ ਜਿਹਨੂੰ ਆਪਣੇ ਆਪ ਤੇ ਜ਼ਿਆਦਾ ਮਾਣ ਹੋ ਜੇ ਜਿਹਨੂੰ ਆਪਣੇ ਆਪ ਤੇ ਜ਼ਿਆਦਾ ਮਾਣ ਹੋ ਜੇ ਲਓ ਜੈਕ ਭਾਈ ਰੂਪੇ ਪਿੰਡ ਦਾ ਆਹ ਖਿਡਾਰੀ ਕਹਿੰਦੇ ਚੰਡੀਗੜ੍ਹ ਦੇ ਵਿੱਚ ਵੱਸਦਾ ਹੈ ਚੰਡੀਗੜ੍ਹ ਰਹਿਣ ਬਸੇਰੇ ਕੀਤੇ ਹੈ ਪਰ ਕਦੇ ਕਦੇ ਜਦੋਂ ਪਿੰਡ ਆਉਂਦਾ ਤੇ ਕ੍ਰਿਕਟ ਵੀ ਖੇਡਦਾ ਕਿਉਂਕਿ ਮੁਰੀਦ ਹੈ ਕ੍ਰਿਕਟ ਦਾ ਇਹ ਭਾਈ ਰੂਪੇ ਦਾ ਕਹਿੰਦੇ ਜੈਕ ਰਨ 6 ਜੋੜ ਕੇ ਆਪਣੀ ਟੀਮ ਦੇ ਲਈ ਅਗਲੀ ਵੱਲ ਫੇਰ ਕੌਕਿਆਂ ਵਾਲੇ ਦੇ ਸਾਹਮਣੇ ਦੇਖੋ ਭਾਈ ਰੂਪੇ ਵਾਲਾ ਬੱਲੇ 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 ਉਹ ਬੱਲੇ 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 ਹੋ ਗਈ ਤੇ ਰਨ 6 ਰਨ 6 ਟਾਰਗੇਟ ਦੱਸੋ ਤੁਹਾਡਾ ਵੀਰ ਕਿੰਨੇ ਦਾ ਹੈ 40 ਸਕੋਰ ਤੇ 41 ਦਾ ਟਾਰਗੇਟ 40 ਸਕੋਰ ਹੈ ਜੀ 41 ਦਾ ਟਾਰਗੇਟ ਅਗਲਾ ਮੈਚ ਰਾਉਕੇ ਤੇ ਮਾਣੂਕੇ ਦਾ ਦੋਨੋਂ ਟੀਮਾਂ ਦਾ ਬੜਾ ਤਕੜਾ ਮੈਚ ਖੇਡਿਆ ਜਾਣਾ ਖੇਡਦੇ ਗਰਾਊਂਡ ਵਿੱਚ ਰਾਉਕੇ ਤੇ ਮਾਣੂਕੇ ਇਕਿਆਲੀ ਦਾ ਟਾਰਗੇਟ ਮੈਚ ਜਿਹੜਾ ਜਲਦੀ ਤੋਂ ਪਹਿਲਾਂ ਸ਼ੁਰੂ ਹੋਵੇਗਾ ਗਰਾਊਂਡ ਦੇ ਵਿੱਚ ਅਗਲਾ ਮੈਚ ਮਾਣੂਕੇ ਤੇ ਰਾਉਕੇ ਦਾ ਖੇਡਿਆ ਜਾਣਾ ਗਰਾਊਂਡ 'ਚ ਦੋਨੋਂ ਟੀਮਾਂ ਇਹ ਵੀ ਚਾਰੀ ਵਿੱਚ ਰਹਿਣ ਰੋਡੇ ਪਿੰਡ ਦਾ ਮਨਿੰਦਰ ਵੀ ਆਇਆ ਹੋਇਆ ਹੈ ਮਤੀ ਬੜਾ ਸੁਖੀ ਵੀ ਆਇਆ ਹੋਇਆ ਹੈ ਫੁੱਲੂ ਖੇਡੀਆ ਕਹਿੰਦੇ ਘਾਪਾ ਵੀ ਆਇਆ ਫਿਰਦਾ ਹੈ ਦੁਨੀਆਂ ਦੇ ਸਟਾਰ ਪਲੇਅਰ ਜਿਹੜੇ ਆਏ ਹੋਏ ਹੈ ਜਿਹਨੇ ਵੀ ਖਿਡਾਰੀ ਪਹੁੰਚੇ ਸਾਰਿਆਂ ਦਾ ਬਹੁਤ ਵੱਡਾ ਧੰਨਵਾਦ ਲਓ 41 ਦਾ ਟਾਰਗੇਟ ਪਹਿਲਾ ਓਵਰ ਦੇਖਾਂਗੇ ਭੁੱਚੋ ਵਾਲਾ ਕਹਿੰਦੇ ਬਲੈਕੀ ਕਰਨ ਲਈ ਤਿਆਰ ਹੈ ਜਾਂ ਫਿਰ ਕਹਿੰਦੇ ਟਾਈਗਰ ਨੇ ਬਾਲ ਪਾਉਣੀ ਹੈ ਟਾਈਗਰ ਦੀ ਕਹਿੰਦੇ ਦੁਬਾਰਾ ਜਿਹੜੀ ਵਾਪਸੀ ਹੋਈ ਹੈ ਗਰਾਊਂਡਾਂ ਦੇ ਵਿੱਚ ਐਨ ਕਹਿੰਦੇ ਇੱਕ ਜਿਹੜਾ ਲੰਬਾ ਸਮਾਂ ਹੋ ਗਿਆ ਉਹ ਕਾਲਾ ਨਹੀਂ ਵੇਖਣ ਨੂੰ ਮਿਲਿਆ ਲੋਕਾਂ ਨੂੰ ਜਿਹੜਾ 2016-17 ਦੇ ਵਿੱਚ ਕਹਿੰਦੇ ਕਾਲੇ ਦੀ ਬੜੀ ਤਕੜੀ ਕ੍ਰਿਕਟ ਖੇਡੀ ਹੈ ਦੁਨੀਆਂ ਰਚਾਈ ਹੈ ਮੇਰੇ ਮਿੱਤਰ ਪਰ ਕਹਿੰਦੇ ਐਨ ਜਿਹੜਾ ਸੱਟ ਲੱਗੀ ਤੇ ਸੱਟ ਤੋਂ ਬਾਅਦ ਕਹਿੰਦੇ ਇੱਕ ਜਿਹੜਾ ਲੰਬਾ ਸਮਾਂ ਹੋ ਗਿਆ ਗਰਾਊਂਡਾਂ ਤੋਂ ਦੂਰ ਹੈ ਕਹਿੰਦੇ ਭਾਈ ਰੂਪੇ ਦਾ ਕਾਲਾ ਪਰ ਅੱਜ ਕਹਿੰਦੇ ਆਇਆ ਹੋਇਆ ਟਾਈਗਰ ਟਾਈਗਰ ਕਹਿੰਦੇ ਫਿੱਟ ਹੋਵੇਗਾ ਜਲਦੀ ਪਰਮਾਤਮਾ ਮਿਹਰ ਕਰੇ ਪਰ ਸਾਹਮਣੇ ਪਹਿਲੇ ਓਵਰ ਦੀ ਸ਼ੁਰੂਆਤ ਭੁੱਚੋ ਕਲਾ ਦੀ ਧਰਤੀ ਦਾ ਕਹਿੰਦੇ ਬਲੈਕੀ ਕਰਨ ਦੇ ਲਈ ਤਿਆਰ ਹੈ ਖੇਡਦੇ ਗਰਾਊਂਡ ਵਿੱਚ ਬਾਬੇ ਰੂਮੀ ਦੀ ਧਰਤੀ ਹੈ ਸਾਧੂ ਸੰਤਾਂ ਦੀ ਧਰਤੀ ਹੈ ਮੇਰੇ ਮਿੱਤਰੋ ਵੀ ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ ਜਿਹੜੇ ਮੁੱਖ ਚੋਂ ਵਾਕ ਨਿਕਲ ਗਏ ਉਹ ਵਿਰਥੇ ਨਹੀਂ ਜਾਣੇ ਬਾਕੀ ਕਹਿੰਦੇ ਸਾਧੂ ਸੰਤਾਂ ਦੀ ਧਰਤੀ ਵੀ ਸਾਧੂ ਉਹਦੇ ਜੱਗ ਦੇ ਬਗਾਨੇ ਬਣ ਕੇ ਰਹਿੰਦੇ ਹੀਰਿਆਂ ਤੋਂ ਮਹਿੰਗੇ ਆਨੇ ਬਣ ਕੇ ਬਾਕੀ ਕਹਿੰਦੇ ਐਨ ਸਾਧੂ ਸੰਤਾਂ ਦੀ ਧਰਤੀ ਬਾਬੇ ਰੂਮੀ ਦੀ ਧਰਤੀ ਦੀ ਐਨ ਕਹਿੰਦੇ ਬੱਲੇ ਬੱਲੇ ਕਰਵਾਈ ਹੈ ਦੁਨੀਆਂ ਦੇ ਵਿੱਚ ਚਰਚੇ ਆ ਭੁੱਜੋ ਵਾਲੇ ਦੇ ਲਓ ਸਾਹਮਣੇ ਪਹਿਲੇ ਓਵਰ ਦੀ ਸ਼ੁਰੂਆਤ ਕਰਨ ਲਈ ਤਿਆਰ 41 ਦਾ ਟਾਰਗੇਟ ਮੈਚ ਪੂਰਾ ਸਿਰੇ ਦਾ ਲੱਗਣਾ ਮੇਰੇ ਮਿੱਤਰੋ ਮੋਗੇ ਵਾਲਾ ਕਹਿੰਦੇ ਕਰੰਟ ਆ ਗਿਆ ਤੇ ਨਾਲ ਸੁਖਬਰਾ ਮੌੜ ਪਿੰਡ ਹੈ ਕਹਿੰਦੇ ਪ੍ਰਦੀਪ ਦਾ ਦੋ ਖਿਡਾਰੀ ਜਿਹੜੇ ਆ ਗਏ ਹੈ ਖੇਡਦੇ ਗਰਾਊਂਡ ਦੇ ਵਿੱਚ ਪਹਿਲੇ ਓਵਰ ਦੀ ਸ਼ੁਰੂਆਤ ਭੁੱਚੋ ਵਾਲੇ ਦੇ ਕਰਨੀ ਹੈ ਡੇਰਾ ਬਾਬਾ ਰੂਮੀ ਦੀ ਧਰਤੀ ਤੇ ਸਾਹਮਣੇ ਦੇਖਾਂਗੇ ਇਸ ਵੇਲੇ ਕੌਣ ਮੋਗੇ ਵਾਲਾ ਕਰੰਟ ਨੰਬਰ ਕਿਤੋਂ ਲਈਏ ਕਿਸੇ ਕੋਲ ਵੀਰੇ ਨੈਲ ਨੈਲ ਦਾ ਨੰਬਰ ਹੈਗਾ ਵੀਰੇ ਹਡੋਲੀ ਵਾਲੇ ਦਾ ਹੈਲੋ
ਤਾਂ ਵੀਰੇ ਕਮੈਂਟ ਕਰ ਦਿਓ ਵੀਰੇ ਯਾਰ, ਕਿਸੇ ਮੁੰਡੇ ਨੂੰ ਚਾਹੀਦਾ ਵਾ ਕਿ ਕਿਸੇ ਲਵੇ ਹੈਗਾ ਵੀਰੇ ਨੰਬਰ, ਪਲੀਜ਼ ਵੀਰੇ ਕਮੈਂਟ ਕਰ ਦਿਓ। ਜਾਂ ਵੀਰੇ ਕਾਕੇ ਦਾ ਹੋਵੇ ਭਾਈ ਰੂਪੇ ਵਾਲੇ ਦਾ। ਕਰ ਦਿਓ ਵੀਰੇ ਕਮੈਂਟ। ਲਓ ਸਾਹਮਣੇ ਕਹਿੰਦੇ ਪੁੱਛੋ ਦਾ ਬਲੈਕੀ ਪਹਿਲੀ ਵਾਰ, ਮੋਗੇ ਵਾਲਾ ਕਹਿੰਦੇ ਕਰੰਟ, ਮੋਗੇ ਵਾਲਾ ਕਰੰਟ। ਸਿਮਰੇ ਜਾ ਰਹੀ ਹੈ, ਚਾਰ ਸਕੋਰ ਜੁੜ ਗਏ ਗਰਾਊਂਡ ਦੇ ਵਿੱਚ। ਸਿਮਰਾ ਫੈਸਲੇ ਕਰਦਾ ਹੈ ਵੀ ਰਨ ਜਿਹੜੇ ਚਾਰ ਜੁੜ ਗਏ ਗਰਾਊਂਡ ਦੇ ਵਿੱਚ, ਚਾਰ ਸਕੋਰ ਦਾ ਕਹਿੰਦੇ ਵਾਧਾ ਕੀਤਾ ਆਪਣੀ ਟੀਮ ਦੇ ਲਈ। ਮੋਗੇ ਵਾਲਾ ਜਿੰਨੇ ਛੱਕੇ ਮਾਰੋ, ਸਿਮਰਾ ਮੋਗੇ ਵਾਲਾ ਕਹਿੰਦਾ ਵੀ ਉਹਨੇ ਸੌ ਸੌ ਦੇ ਨੋਟ ਦਿੱਤੇ ਜਾਣਗੇ। ਸਿਮਰਾ ਕਹਿੰਦੀ ਮੋਗੇ ਵਾਲਾ ਕਹਿੰਦਾ ਉਹਨੇ ਸੌ ਸੌ ਦੇ ਨੋਟ ਦਿੱਤੇ ਜਾਣਗੇ। ਲਓ ਸਾਹਮਣੇ ਮੋਗੇ ਵਾਲਾ ਕਰੰਟ ਹੈ, ਭੁੱਚੋ ਵਾਲ ਵੀ ਵਾਲ ਮੇਰੇ ਮਿੱਤਰੋ, ਸਿਰੇ ਦੀ ਵਾਲ ਪਾ ਗਈ ਹੈ ਭੁੱਚੋ ਦੀ ਧਰਤੀ ਦਾ ਕਹਿੰਦੇ ਬਲੈਕੀ ਖੇਡਦੇ ਗਰਾਊਂਡ ਵਿੱਚ ਤਕੜੀ ਵਾਲ ਪਾ ਗਿਆ ਹੈ। ਤਕੜਾ ਮੈਚ ਦੋਨੋਂ ਟੀਮਾਂ ਦੇ ਦਰਮਿਆਨ, ਵੀ ਜਦੋਂ ਲੋਹਾ ਕੱਢੇ ਲੋਹੇ ਨੂੰ, ਭਾਬਰ ਮੱਚੇ ਅਗਿਆੜਿਆਂ ਦਾ, ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ। ਬੁੱਲ ਨੀ ਕੋਈ ਪੈਂਦਾ ਫੁੱਕ ਕੇ ਲਲਕਾਰ ਆਉਂਦਾ, ਬੁੱਲ ਨੀ ਕੋਈ ਪੈਂਦਾ ਫੁੱਕ ਕੇ ਲਲਕਾਰ ਆਉਂਦਾ। ਕੈਚ ਛੱਡਿਆ ਤੇ ਰਨ ਕਹਿੰਦੇ ਜਿਹੜੇ ਜੁੜ ਗਏ, ਚਾਰ ਸਿਮਰੇ ਜਾ ਰਹੀ ਹੈ, ਚਾਰ ਜਿਹੜੇ ਜੁੜ ਗਏ ਹੈ ਖੇਡਦੇ ਗਰਾਊਂਡ ਦੇ ਵਿੱਚ। ਬਹੁਤ ਤਕੜਾ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ। ਸੁਖੀ ਵੀ ਆਇਆ ਹੋਇਆ ਕਹਿੰਦੇ ਮੱਤੇ ਵਿੜਦਾ ਮੇਰੇ ਮਿੱਤਰੋ, ਜਿੱਤੋਂ ਦੇ ਕਹਿੰਦੇ ਐਨ ਗੱਲਾਂ ਚੱਲੀਆਂ। ਬੋਲੀ ਵਰਗੇ ਖਿਡਾਰੀ ਜਿਹੜੇ ਵੱਡੇ ਸਟਾਰ ਪੈਦਾ ਕੀਤੇ ਹੈ, ਨਿਸ਼ਾਨ ਦੁਨੀਆਂ ਦੇ ਵਿੱਚ ਨਹੀਂ ਰਿਹਾ ਪਰ ਅੱਜ ਵੀ ਕਹਿੰਦੇ ਯਾਦ ਹੈ ਨਿਸ਼ਾਨ ਦੀ ਹੈ। ਮੱਤੇ ਵਾਲਾ ਕਹਿੰਦੇ ਸੁਖੀ ਵੀ ਆਇਆ ਹੋਇਆ ਹੈ, ਜਿਹਦੇ ਚਰਚੇ ਦੁਨੀਆਂ ਦੇ ਵਿੱਚ ਵੱਡੇ ਵੱਡੇ ਕੱਪਾਂ ਦੇ ਤਹਿਲਕਾ ਮਚਾਇਆ ਹੈ। ਬੁਰਜ ਗਿੱਲ ਦੇ ਕੱਪ ਦਾ, ਯਾਮੇ ਮੋਟਰਸਾਈਕਲ ਦਾ ਜੇਤੂ ਵੀ ਆਇਆ ਫਿਰਦਾ ਹੈ। ਲਓ ਸਾਹਮਣੇ ਦੇਖਾਂਗੇ ਸਵੇਲੇ ਅਗਲੀ ਵਾਲ ਫਿਰ ਮੁੰਡਾ ਪਾਉਣ ਦੇ ਲਈ ਤਿਆਰ। ਭੁੱਚੋ ਵਾਲਿਆ ਕੁਝ ਕਰਨਾ ਪੈਣਾ, 41 ਦਾ ਟਾਰਗੇਟ ਹੈ। ਤਕੜਾ ਮੈਚ ਦੋਨੋਂ ਟੀਮਾਂ ਦਾ, ਜੋਰ ਵੀ ਕਹਿੰਦੇ ਡਾਢਾ ਲੱਗ ਰਿਹਾ, ਜੱਟਪੁਰੇ ਦਾ ਖੇਡ ਗਰਾਊਂਡ ਹੈ। ਲਓ ਸਾਹਮਣੇ ਮੋਗੇ ਵਾਲਾ ਕਰੰਟ ਤੇ ਰਨ ਫੇਰ ਜਿਹੜੇ ਚਾਰ, ਰਨ ਫੇਰ ਜਿਹੜੇ ਚਾਰ, ਰਨ ਫੇਰ ਜਿਹੜੇ ਚਾਰ। ਭੁੱਚੋ ਵਾਲੇ ਦਾ ਕੋਈ ਕਸੂਰ ਨਹੀਂ ਕਿਉਂਕਿ ਮੁੰਡਾ ਜ਼ੋਰ ਲਾ ਰਿਹਾ। ਮੋਗੇ ਦਾ ਕਹਿੰਦੇ ਕਰੰਟ, ਫੇਰ ਜਿਹੜਾ ਸਾਹਮਣਾ ਕਰਨ ਲਈ ਤਿਆਰ। ਬਾਲਾਂ ਜਿਹੜੀਆਂ ਗਰਾਊਂਡ ਦੇ ਵਿੱਚ ਆਪਾਂ ਪਹੁੰਚਦੀਆਂ ਕਰਾਂਗੇ ਜਲਦੀ। ਅਗਲੀਆਂ ਟੀਮਾਂ ਤਿਆਰ ਹੈ ਡਰਾਉਕੇ ਤੇ ਮਾਣੋਕੇ ਦੀਆਂ ਟੀਮਾਂ ਦਾ ਕਹਿੰਦੇ ਤਕੜਾ ਮੈਚ ਖੇਡਿਆ ਜਾਣਾ ਹੈ। ਦੋਨੋਂ ਟੀਮਾਂ ਕਹਿੰਦੀਆਂ ਸਿਰੇ ਦੀਆਂ ਮੇਰੇ ਮਿੱਤਰੋ। ਧੂਰੀ ਵਾਲੇ ਨੇ ਵੀ ਆਉਣਾ ਅੱਜ, ਕ੍ਰਿਕਟ ਦੇ ਵੱਡੇ ਵੱਡੇ ਸਟਾਰ ਆਉਣਗੇ ਮੇਰੇ ਮਿੱਤਰੋ। ਪਰ ਸਾਹਮਣੇ ਦੇਖਾਂਗੇ ਸਵੇਲੇ ਬਾਲ ਪੈ ਗਈ ਤੇ ਰਨ ਜਿਹੜਾ ਸਿੰਗਲ ਆਪਣੀ ਟੀਮ ਦੇ ਲਈ ਜੋੜ ਦਿੱਤਾ ਖਿਡਾਰੀ ਨੇ। ਓਵਰ ਸਮਾਪਤ, ਇੱਕ ਓਵਰ ਦੀ ਖੇਡ ਸਮਾਪਤ ਹੈ। ਸੁਖਰਾਜ ਸਕੋਰ ਦਾ ਵੇਰਵਾ ਦੱਸੋ ਸਾਡਾ ਵੀਰ, 13 ਸਕੋਰ ਹੈ ਜੀ 13। ਇੱਕ ਓਵਰ ਦੀ ਖੇਡ ਜਿਹੜੀ ਸਮਾਪਤ ਹੈ, 13 ਸਕੋਰ ਹੈ ਇੱਕ ਓਵਰ ਦੀ ਖੇਡ ਸਮਾਪਤ, 28 ਸਕੋਰ ਜਿਹੜੇ ਬਾਕੀ ਬੱਚੀਆਂ ਵਾਲਾ 24 ਦੇ ਵਿੱਚ, 28 ਸਕੋਰ ਜਿਹੜੇ ਬਾਕੀ ਹੈ। ਬਲੈਕੀ ਤੇਰੇ ਪਰਲੇ ਪਾਸੇ ਬਾਲ ਪਈ ਹੈ, ਅੰਪਾਇਰ ਨੂੰ ਫੜਾ ਦੇ। 28 ਸਕੋਰ ਬਾਕੀ ਜਿੱਤਣ ਦੇ ਲਈ। ਦੋਤੇ ਵਾਲਾ ਕਹਿੰਦੇ ਖੁਸ਼ਾ ਵੀ ਆਇਆ ਸਾਡਾ ਵੀਰ, ਤੇ ਨਾਲ ਕਾਪਾ ਫੁੱਲੋ ਖੇੜਾ ਪਿੰਡ ਬਲੋੜ ਦੇ ਏਰੀਏ ਦਾ ਖਿਡਾਰੀ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ। ਐਡ ਕਹਿੰਦੇ ਗੱਲਾਂ ਚੱਲੀਆਂ ਮੇਰੇ ਮਿੱਤਰ, ਸ਼ੇਰਾਵਾਲੀ ਦੀ ਲਾਗੇ, ਕੋਲਿਆਂਵਾਲੀ ਦੀ ਲਾਗੇ ਪਿੰਡ ਬੜਾ ਮਸ਼ਹੂਰ ਪਿੰਡ ਹੈ ਫੁੱਲੋ ਖੇੜਾ। ਅੱਜ ਆਇਆ ਕਾਪਾ ਕਹਿੰਦੇ ਕੇਵਲ ਸਿੰਘ ਬਰਾੜ ਦਾ ਬੇਟਾ, ਆ ਕੌਣ ਹੈ ਕ੍ਰਿਕਟ ਦੇ ਕਹਿੰਦੇ ਟਾਈਗਰ ਦੇ ਤੌਰ ਤੇ ਦੁਨੀਆਂ ਜਾਣਦੀ ਹੈ। ਲਓ ਟਾਈਗਰ ਦੀ ਕਹਿੰਦੇ ਬਾਲ ਪਈ ਹੈ, ਟਾਈਗਰ ਕਹਿੰਦੇ ਫਿੱਟ ਹੋਵੇਗਾ ਜਲਦੀ, ਇਹਨਾਂ ਗਰਾਊਂਡਾਂ ਦੇ ਵਿੱਚ ਵਾਪਸ ਆਵੇਗਾ। ਦੁਨੀਆਂ ਦਾ ਕਹਿੰਦੇ ਵੱਡਾ ਸਟਾਰ ਹੈ ਮੇਰੇ ਮਿੱਤਰੋ ਭਾਈ ਰੂਪੇ ਦਾ ਗਾਲਾ। ਬਲਜੀਤ ਕੁਮਾਰ ਦਾ ਕਹਿੰਦੇ ਲਾਡਲਾ ਪੁੱਤ ਅਗਲੀ ਬਾਲ ਪਾਉਣ ਦੇ ਲਈ ਤਿਆਰ ਹੈ। ਸਾਹਮਣੇ ਮੋਗੇ ਦੀ ਧਰਤੀ ਦਾ ਕਰੰਟ ਮੇਰੇ ਮਿੱਤਰੋ ਸਾਹਮਣਾ ਕਰ ਰਿਹਾ ਹੈ ਖੇਡਦੇ ਗਰਾਊਂਡ ਦੇ ਵਿੱਚ, ਜਿੱਥੋਂ ਦੇ ਕਹਿੰਦੇ ਭੁੱਲਰ ਪਰਿਵਾਰ ਦੇ ਹਰਮਨ ਦੀਆਂ ਗੱਲਾਂ। ਐਂਡ ਕਹਿੰਦੀ ਗੱਲਾਂ ਚੱਲੀਆਂ ਮੇਰੇ ਮਿੱਤਰੋ, ਜਿੱਥੋਂ ਦੇ ਦੂਨੇ ਗਏ ਪਿੰਡ ਦੀ ਕਹਿੰਦੇ ਹਰਮਨਪ੍ਰੀਤ ਕੌਰ ਖੇਡੀ ਹੈ ਇੰਡੀਆ ਦੇ ਵਿੱਚ। ਐਨ ਗੱਲਾਂ ਚੱਲੀਆਂ ਮੋਗਾ ਜ਼ਿਲ੍ਹਾ ਕਹਿੰਦੇ ਬੜਾ ਪ੍ਰਸਿੱਧ ਜ਼ਿਲ੍ਹਾ ਹੈ ਪੰਜਾਬ ਦੇ 22 ਜ਼ਿਲ੍ਹਿਆਂ ਦੇ ਵਿੱਚੋਂ, ਪਰ ਆਹ ਮੁੰਡਾ ਕਹਿੰਦੇ ਬਠਿੰਡੇ ਜ਼ਿਲ੍ਹੇ ਦੇ ਵਿੱਚੋਂ ਆਇਆ ਹੈ।
ਲਓ ਸਾਹਮਣੇ ਦੇਖਾਂਗੇ ਇਸ ਵੇਲੇ ਅਗਲੀ ਬਾਲ ਫੇਰ ਮੁੰਡਾ ਪਾਉਣ ਦੇ ਲਈ ਤਿਆਰ ਭਾਈ ਰੂਪੇ ਵਾਲਾ ਕਹਿੰਦੇ ਕਾਲਾ ਅਗਲੀ ਬਾਲ ਭਾ ਰਿਹਾ ਹੈ ਕ੍ਰਿਕਟ ਦਾ ਕਹਿੰਦੇ ਤਗੜਾ ਮੈਚ ਖੇਡਿਆ ਜਾ ਰਿਹਾ ਜੱਟਪੁਰੇ ਦੀ ਧਰਤੀ ਤੇ ਮੈਚ ਸਿਰੇ ਦਾ ਕੁੰਡੀਆਂ ਦੇ ਸਿੰਘ ਫਸੇ ਹੋਏ ਹੈ ਲਓ ਸਾਹਮਣੇ ਮੋਗੇ ਵਾਲਾ ਨਹੀਂ ਇਹ ਜ਼ਿਲ੍ਹੇ ਬਰਨਾਲੇ ਵਾਲਾ ਹੈ ਪ੍ਰਦੀਪ ਕਹਿੰਦੇ ਸੁਖਪੁਰੇ ਮੌੜ ਦੀ ਧਰਤੀ ਖੇਡਦੇ ਗਰਾਊਂਡ ਵਿੱਚ ਉਧਰ ਸਾਡੇ ਵੀਰ ਸਵਰਨ ਸਿੰਘ ਜੀ ਇੰਗਲੈਂਡ ਵਾਲੇ ਉਹ ਵੀ ਆਏ ਹੋਏ ਆ ਬਹੁਤ ਵੱਡਾ ਧੰਨਵਾਦ ਵੱਡੇ ਯੋਗਦਾਨ ਹੈ ਸਾਡੇ ਭਰਾ ਦੇ ਸਵਰਨ ਸਿੰਘ ਜੀ ਇੰਗਲੈਂਡ ਕਿਉਂਕਿ ਜਦੋਂ ਖਿਡਾਰੀ ਇੰਗਲੈਂਡ ਦੇ ਵਿੱਚ ਖੇਡਦੇ ਦੀ ਪਾਊਂਡ ਮਿਲਦੇ ਹੈ ਕੈਨੇਡਾ ਦੇ ਵਿੱਚ ਡਾਲਰ ਮਿਲਦੇ ਹੈ ਦੁਬਈ ਦੇ ਵਿੱਚ ਦਰਾਮ ਲਓ ਸਾਹਮਣੇ ਭੁੱਚੋ ਵਾਲਾ ਟਰਾਈ ਕੀਤੀ ਹੈ ਮੁੰਡੇ ਨੇ ਪਰ ਦੇਖਾਂਗੇ ਇਸ ਵੇਲੇ ਤਾੜੀਆਂ ਵੱਜੀਆਂ ਕਿਉਂਕਿ ਮੁੰਡੇ ਨੇ ਬੜੀ ਤਕੜੀ ਟਰਾਈ ਕੀਤੀ ਹੈ ਮੈਂ ਬੇਨਤੀ ਕਰਾਂਗਾ ਸਿਮਰੇ ਨੂੰ ਥੋੜਾ ਚੈੱਕ ਜ਼ਰੂਰ ਕਰ ਲਈ ਸੱਟ ਨਾ ਫੇਟ ਕਿਸੇ ਖਿਡਾਰੀ ਦੇ ਬੱਚੇ ਇਹਨਾਂ ਗਰਾਊਂਡਾਂ ਦੇ ਵਿੱਚ ਪਾਣੀ ਜ਼ਰੂਰ ਪੂਜਦਾ ਕਰੋ ਗਰਾਊਂਡ ਦੇ ਵਿੱਚ ਪਾਣੀ ਜਿਹੜਾ ਜ਼ਰੂਰ ਪੂਜਦਾ ਕਰਾਂਗੇ ਆਪਾਂ ਗਰਾਊਂਡ ਦੇ ਵਿੱਚ ਲੋ ਮੈਂ ਜਿਹੜਾ ਜਰੂਰ ਸ਼ੁਰੂ ਕਰਵਾ ਦਈਏ ਆਪਾਂ ਪ੍ਰਮਾਤਮਾ ਦੀ ਮਿਹਰ ਦੇ ਨਾਲ ਜਿਹੜੀ ਕਿਸੇ ਵੀ ਖਿਡਾਰੀ ਦੀ ਸੱਟ ਫੇਟ ਨਾ ਵੱਜੇ ਕਿਉਂਕਿ ਬੜੀ ਦੂਰੋਂ ਆਇਆ ਖਿਡਾਰੀ ਅੱਜ ਇੱਕ ਆਸ ਹੁੰਦੀ ਹੈ ਵੀ ਜਿੱਤ ਕੇ ਆਵਾਂਗੇ ਅੱਜ ਪਰ ਸਾਹਮਣੇ ਦੇਖਾਂਗੇ ਇਸ ਵੇਲੇ ਭੁੱਚੋ ਵਾਲੇ ਨੇ ਤਕੜਾ ਐਫਰਟ ਕੀਤਾ ਹੈ ਬਾਲ ਦੇਖਾਂਗੇ ਕਾਲਾ ਭਾਈ ਰੂਪੇ ਦਾ ਸੁਖਵਿੰਦਰ ਕੁਮਾਰ ਪੂਰਾ ਨਾਮ ਹੈ ਦੁਨੀਆਂ ਕਾਲੇ ਦੇ ਨਾਮ ਤੋਂ ਚੜ੍ਹਦੀ ਹੈ ਕਦੇ ਗਾਜੇਵਾਸੀ ਦੇ ਚਰਚੇ ਜਿਲ੍ਹੇ ਪਟਿਆਲੇ ਦਾ ਗਾਜੇਵਾਸ ਪਿੰਡ ਕਾਲੇ ਦਾ ਹੈ ਦੁਨੀਆਂ ਦੇ ਵਿੱਚ ਪ੍ਰਸਿੱਧ ਕੀਤਾ ਮੇਰੇ ਮਿੱਤਰ ਖੇਡ ਖੇਡ ਕੇ ਕ੍ਰਿਕਟ ਕਦੇ ਕਦੇ ਔਲਖ ਪਿੰਡ ਦੇ ਕਾਲੇ ਦੀ ਗੱਲ ਕਦੇ ਪੱਖੋ ਕੇ ਦੇ ਕਾਲੇ ਦੀ ਗੱਲ ਕਦੇ ਭਾਈ ਰੂਪੇ ਦੇ ਕਾਲੇ ਦੀ ਗੱਲ ਪਰ ਸਾਹਮਣੇ ਕਹਿੰਦੇ ਭਾਈ ਰੂਪੇ ਦਾ ਜ਼ਿਲ੍ਹੇ ਬਠਿੰਡੇ ਦਾ ਖਿਡਾਰੀ ਅਗਲੀ ਵਾਰ ਪਾਉਣ ਦੇ ਲਈ ਫਿਰ ਤਿਆਰ ਸਾਹਮਣੇ ਮੋਗੇ ਵਾਲਾ ਕਰੰਟ ਖੇਡ ਦੇ ਗਰਾਊਂਡ ਵਿੱਚ ਇਹ ਕਰੰਟ ਵਰਗਾ ਖਿਡਾਰੀ ਹੈ ਮੇਰੇ ਮਿੱਤਰੋ ਐਨ ਕਹਿੰਦੇ ਬਿਜਲੀ ਦੇ ਤਾਰਾਂ ਵਰਗਾ ਖਿਡਾਰੀ ਹੈ ਮੁੰਡਾ ਕਹਿੰਦੇ ਐਨ ਪਤਲੇ ਪਤੰਗ ਸਰੀਰ ਦਾ ਮਾਲਕ ਹੈ ਤੇ ਰਨ ਕਹਿੰਦੇ ਦੇਖਾਂਗੇ ਦੋ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਰਾਉਕੇ ਦੀ ਟੀਮ ਕਿਉਂ ਨੀ ਆ ਰਹੀ ਜੀ ਰਾਉਕੇ ਉਧਰ ਪ੍ਰਦੀਪ ਦੇ ਤਿੰਨ ਛੱਕੇ ਦੇ ਉੱਪਰ ਬਿੰਟੂ ਸਾਡਾ ਵੀਰ ਸੁਪਰੇ ਮੌੜ ਵਾਲਾ ਕਹਿੰਦੇ ਵੀ 1100 ਦਿੱਤੇ ਜਾਣਗੇ ਬਿੰਟੂ ਸਾਡਾ ਵੀਰ ਹੈ ਪਰ ਸਾਹਮਣੇ ਭਾਈ ਰੂਪੇ ਵਾਲੇ ਦੀ ਪੈ ਗਈ ਹੈ ਬਾਲ ਤੇ ਰਨ ਜੁੜ ਗਏ 6 ਵੀ ਜਦੋਂ ਵੱਜਦੇ ਆ ਟਾਪ ਦੇ ਛੱਕੇ ਤਾਂ ਦੁਨੀਆਂ ਪੈਂਦੀ ਹੈ ਨੱਚ ਮਿੱਤਰੋ ਅੱਜ ਕੱਲ ਵੱਧ ਗਿਆ ਕ੍ਰਿਕਟ ਦਾ ਕਰੇਜ਼ ਇਹ ਵੀ ਗੱਲ ਜਿਹੜੀ 16 ਦੀ ਸੱਚ ਮਿੱਤਰੋ ਵੀ ਪੋਹ ਮਾਗ ਦੀ ਠੰਡ ਮਾੜੀ ਜੇਠ ਹਾਰਦੀਆਂ ਧੁੱਪਾਂ ਮਾੜੀਆਂ ਨੇ ਜਿਨ੍ਹਾਂ ਨੇ ਕੀਤੀਆਂ ਸੰਤ ਮਿਹਨਤਾਂ ਉਹਨਾਂ ਨੇ ਗੁੱਡੀਆਂ ਅੰਬਰਾਂ ਦੇ ਜਾੜੀਆਂ ਨੇ ਅੱਜ ਉਹਨਾਂ ਦੀ ਗੁੱਡੀ ਅਸਮਾਨੀ ਜਿਹੜੀ ਹੈ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਮੇਰੇ ਮਿੱਤਰੋ ਓਵਰ ਸਮਾਪਤ ਦੋਵਾਂ ਦੇ ਵਿੱਚ ਸਕੋਰ ਦੱਸੋ ਸਾਡਾ ਵੀਰ ਬਹੁਤ ਤਕੜਾ ਮੈਚ ਜਿਹੜਾ ਦੋਨੋਂ ਟੀਮਾਂ ਦਾ 18 ਸਕੋਰ ਬਾਕੀ ਹੈ ਜਿੱਤਣ ਦੇ ਲਈ ਵੀ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ ਹੌਸਲੇ ਬਣਾ ਕੇ ਤੁਸੀਂ ਬਸ ਬੰਬ ਰੱਖਿਓ ਆਪਾਂ ਜਿੱਤਾਂਗੇ ਜ਼ਰੂਰ ਜਾਰੀ ਜੰਗ ਰੱਖਿਓ ਮੁੰਡੇ ਖੇਡ ਰਹੇ ਤੇ ਮੁੰਡਿਆਂ ਦੀ ਚੜ੍ਹਦਾ ਐਨ ਕਹਿੰਦੇ ਗੁੱਡੀ ਜਿਹੜੀ ਅਸਮਾਨੀ ਜਿਹੜੀ ਹੈ ਵੀ ਕਦੇ ਸਾਈਕਲ ਸੀ ਨੀ ਥੱਲੇ ਕੀ ਹੋਇਆ ਬਾਬੇ ਦੀ ਕਰਾਤੀ ਬੱਲੇ ਬੱਲੇ ਰੱਜੇ ਹੋਈਏ ਆਪ ਤੇ ਭੁੱਖਾ ਲੱਗੇ ਹਰ ਕੋਈ
इन्हें भी आसमानी पैर लगने नहीं चाहिए। दो चीजा बंदे ने मार दिया, पैर के असूल कदे छड़ने नहीं चाहिए, पैर के असूल कदे छड़ने नहीं चाहिए। बाकी जिन्होंने पैर के असूल नहीं छड़े अज वो बड़े स्टार बने हैं। पर सामने देखेंगे रणजीत सिंह, सरदार सुखदेव सिंह का बेटा बालपन के लिए तैयार है खेडते ग्राउंड में। आ खिलाड़ी कहते 12 महीने खेलता है, 365 दिन खेलता है, 52 हफ्ते खेलता है, 8760 घंटे खेलने वाला खिलाड़ी है मेरे मित्रों। भुजो का बलैकी खेडते ग्राउंड में तीजे ओवर की शुरुआत करने लिए तैयार। भुजो वाले तैयारी फड़, मैच हाली भी कहते बाकी है, 18 बालों के 18 स्कोर बाकी है जितने के लिए। मैच बड़ा फस गया है दोनों टीम के दरमियान। एक पासे भाई रूपा पिंड है सलाबतपुरे के लागे, तो दूसरे पासे कहते कौके की टीम खेड रही है। आ खिलाड़ी कहते तब्बे मंडी एरिए आया है जिले बरनाले का, कहता सुखपुरा मौड़ पिंड है। मिंटू वर्गे सुखदीप मान वर्गे जितों के कहते तगड़े प्लेयर होए मेरे मित्रों, बाबे वर्गों का बड़ा नाम है। पर सामने कहते भुजो वाला अगली बाल पाने लिए फिर तैयार, एंड झूम झूम के तुरदा है जिवें कोई रावी वगदी होवे। ਵੱਡੇ ਦਾ ਕਹਿੰਦੇ ਐਨ ਹੌਸਲੇ ਵੱਡੇ ਹੈ, ਇੱਥੋਂ ਪਤਾ ਲੱਗਦਾ ਵੀ ਜਿਗਰੇ ਵੱਡੇ ਹੈ। ਪਰ ਸਾਹਮਣੇ ਦੇਖੋ ਪੈਗੀ ਬਾਲ, ਉਹ ਬੱਲੇ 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 ਬੱਲੇ, ਹਾਏ ਹੋ ਰੱਬਾ ਕੈਚ ਛੱਡਦਾ ਭੁੱਜੋ ਵਾਲੇ ਬਲੈਕੀ ਦੇ ਸੁਖਪਰੇ ਮੌੜ ਵਾਲੇ ਪ੍ਰਦੀਪ ਦਾ ਕਹਿੰਦੇ ਕੈਚ ਜਿਹੜਾ ਡਰੋਪ ਕਰ ਦਿੱਤਾ ਖੇਡ ਦੇ ਗਰਾਊਂਡ ਵਿੱਚ। तगड़ा मैच दोनों टीमों का, सिरे की टक्कर जी पाई हुई है। थोड़े समय के रिजल्ट जे आ जाने हैं, फैसले हो जाएंगे जित हार दे। अगली बार फिर सामने करंट मोगे वाला लो मोगे वाला कहते करंट आउट होके वापस गया है खेड के ग्राउंड में। अगलिया टीमें तैयार हैं, मेरी बेनती किसी भी टीम को जो फालतू जो वाधू समा नहीं दिता जाएगा। प्रबंधक वीर वालों बेनती है राउके ते माणूके संधुआं दी टीमां तैयार रहण। अगले मैच दे विच बैटिंग कि टीम दी है जी सिमरे राउके दी टीम नूं बेनती है भी अपना डिसीजन जिहड़ा दसे जरूर। राउके दी बॉल, माणूके दी बॉल है, माणूके दी माणूके की टीम जी बॉल अगले मैच के। अगला मैच भी जो सिरे दौड़ा है कापा खेडो फुलो खेडे का नाल दोते वाला कहते खुशा क्रिकेट के बड़े स्टार की गल चलनगियां मेरे मित्रों। पर सामने देखांगे इस वेले कौकियां की धरती का खिलाड़ी कहते रन जिहड़ा सिंगल अपनी टीम के लिए जोड़ गया है। अगली बाल फिर सुखी ना पुछी बल्ले वायदा की है लव जसे ने कहते रन जिहड़ा सिंगल अपनी टीम के लिए जोड़ दिता है। अगली बाल कहते रन जितने वाला रंग का कहते हैं लोकी काला क्रिकेट के बड़े कप्पा के कराउंदा पूरी लाला लाला यह कहते रणजीत सिंह भुजो कला वाला सामने कौन सुखपरी बाउंड वाला कहते प्रदीप रन कहते सिंगल सिंगल तो दूजे की ट्राई पले। पर सामने कहते बब्बू सरदार गुरमेल सिंह का बेटा है ये भी चढ़ाई है कहते क्रिकेट के बड़े मेलों के उपर रन सिंगल प्रदीप ने जोड़ दिता है। कुछ बाला जड़िया बाकी ते कुछ रन जड़े बाकी जितने के लिए जितता हारा के फैसले हो जाएंगे मेरे मित्रों। कड़ी टीम ने जित के अगले राउंड के चले जाना क्वाटर के ये गल् चलनगियां मेरे मित्रों क्योंकि प्री क्वाटर के मैच जड़े खेले जा रहे हैं तो कि टीम जितूगी वो क्वाटर के पुजू ये भी गल जी पक्की है क्योंकि अज जटपुरे का मेला है अज फिरले जित के जाएंगे। लो सामने कहते फेर बाल पै गई है भुजो वाले ब्लैकी दी आ भुजो वाला ब्लैकी है एंड कहते जो आई ते आ जाता ना फिर दुनिया नचण ला दिंदा है भुजो वाला ब्लैकी उगल खड़ी कर गया है भी जित दे निशान सदा लाए जाते झंडे नाल पहला बार कलमा का पिछों बार खंडे नाल चार ही तरीके बंदा करे कम सदा शौक नाल प्यार नाल लाल जां डंडे नाल ओवर समापत। स्कोर का फेरवा दसू सुखराज 26 रन हो गए जी 26 दो ओवर जड़े बाकी है 26 रन हो गए 3 ओवर 15 स्कोर बाकी है 12 बालों के
ਆਹ ਖਿਡਾਰੀ ਦਾ ਕਹਿੰਦੇ ਕਾਲੇ ਕੇ ਪਿੰਡ ਹੈ ਮੇਰੇ ਮਿੱਤਰੋ, ਇਹ ਜ਼ਿਲ੍ਹੇ ਮੋਗੇ ਦਾ ਕਹਿੰਦੇ ਕਾਲੇ ਕੇ ਪਿੰਡ ਦਾ ਗਗਨਾ ਖੋਸੇ ਪਰਿਵਾਰ ਦਾ ਐਜੂਕੇਟਡ ਫੈਮਿਲੀ ਨੂੰ ਬਿਲੋਂਗ ਕਰਦਾ, ਮੁੰਡਾ ਕਹਿੰਦੇ ਪੜ੍ਹੇ ਲਿਖੇ ਪਰਿਵਾਰ ਦੇ ਵਿੱਚੋਂ ਆਇਆ ਹੈ, ਇਹ ਕਹਿੰਦੇ ਮੁੰਡਾ ਗਗਨ ਕਾਲੇ ਕੇ ਵਾਲਾ ਖੇਡ ਦੇ ਗਰਾਊਂਡ ਦੇ ਵਿੱਚ ਬਾਲ ਪਾਉਣ ਦੇ ਲਈ ਤਿਆਰ ਹੈ। ਆਹ ਖਿਡਾਰੀ ਦੇ ਚਰਚੇ ਵੀ ਦੁਨੀਆਂ ਦੇ ਐਨ ਫੁੱਲਾਂ ਦੇ ਉੱਪਰ ਰਹਿੰਦੇ ਹੈ ਕਿਉਂਕਿ ਕਾਲੇ ਕੇ ਪਿੰਡ ਦਾ ਵੱਡਾ ਨਾਮ ਹੈ। ਇਹ ਕਹਿੰਦੇ ਕਾਲੇ ਕੇ ਦਾ ਗਗਨਾ ਖੇਡ ਦੇ ਗਰਾਊਂਡ ਵਿੱਚ ਬਾਲ ਕਰਨ ਲਈ ਤਿਆਰ, ਸਰਾਵਾਂ ਬੋਦਲੇ ਦਾ ਮੇਲੇ ਦਾ ਮੁੰਡਾ ਗੱਡੀ ਦਾ ਜੇਤੂ ਹੈ, ਮੁੰਡੇ ਨੇ ਕਹਿੰਦੇ ਚੇਤਕ ਸਕੂਟਰ ਵੀ ਜਿੱਤੇ ਹੈ, ਐਲ ਇੰਡੀਆ ਦਾ ਵਾਸ਼ਿੰਗ ਮਸ਼ੀਨਾਂ ਦਾ ਜੇਤੂ ਖਿਡਾਰੀ ਬਾਲ ਪਾ ਰਹੇ ਹੈ। ਢੋਲੀਏ ਦਾ ਮੰਗਾ ਮਾਨ ਕਰਦਾ ਖਿਡਾਰੀ ਦੀ ਖੇਡ ਦੇ ਉੱਪਰ, ਇਹ ਕਹਿੰਦੇ ਗਗਨ ਕਾਲੇ ਕੇ ਦੀ ਧਰਤੀ ਦਾ ਮੱਲੀ ਲੁਹਾਮ ਦੇ ਵਾਲੀ ਆ ਰਹੀ ਹੈ, ਕਾਪੇ ਵਾਲੇ ਕਹਿੰਦੇ ਆ ਰਹੀ ਹੈ ਖਿਡਾਰੀ ਦੀ ਤੇ ਤਲਵਿੰਦਰ ਕਹਿੰਦੇ ਆ ਰਹੀ ਹੈ। ਇਹ ਕਹਿੰਦੇ ਕਾਲੇ ਕੇ ਪਿੰਡ ਦਾ ਗਗਨ ਅਗਲੀ ਬਾਲ ਪਾਉਣ ਦੇ ਲਈ ਫਿਰ ਤਿਆਰ ਹੈ। 11 ਬਾਲਾਂ ਦੇ ਵਿੱਚ 15 ਬਾਕੀ ਹੈ, ਬੜਾ ਤਕੜਾ ਮੈਚ ਦੋਨੋਂ ਟੀਮਾਂ ਦੇ ਦਰਮਿਆਨ, ਵੀ ਚਿੱਬ ਕੱਢ ਕੇ ਯਾਰਾਂ ਨੇ ਕਿੱਲ ਕੱਢ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ, ਰਾਜੇ ਖੇਲੇ ਅੱਤਦਾਰੀ ਸਿਰਾ ਹੋ ਗਿਆ, ਝੜ ਗਈ ਸਰੀਰਾਂ ਵਾਲੀ ਕੰਡ ਮਿੱਤਰੋ, ਝੜਕੀ ਸਰੀਰਾਂ ਵਾਲੀ ਕੰਡ ਮਿੱਤਰੋ, ਪਰ ਭੁੱਚੋ ਵਾਲਾ ਚੀਨ ਦੀ ਦੀਵਾਰ ਬਣ ਕੇ ਹਟ ਗਿਆ, ਭੁੱਚੋ ਵਾਲਾ ਕਹਿੰਦੇ ਚੀਨ ਦੀ ਦੀਵਾਰ ਬਣ ਕੇ ਹਟ ਗਿਆ। ਤਕੜੀ ਫੀਲਡਿੰਗ ਕੀਤੀ ਹੈ ਮੁੰਡੇ ਨੇ, ਦਸਾਂ ਦੇ ਵਿੱਚ ਰਹਿ ਗਏ 14, ਜਿੱਤਣ ਦੇ ਲਈ ਰਹਿ ਗਏ 10 ਦੇ ਵਿੱਚ 14। ਪਹਿਲਾ ਮੈਚ ਅੱਜ ਲਾਸਟ ਦਿਨ ਦਾ ਤੇ ਪਹਿਲਾ ਮੈਚ ਹੀ ਕਹਿੰਦੇ ਪੂਰਾ ਖੜਕ ਰਿਹਾ ਦੋਨੋਂ ਟੀਮਾਂ ਦੇ ਦਰਮਿਆਨ, ਇੱਕੋ ਜਿਹੀਆਂ ਟੀਮਾਂ, ਜ਼ੋਰ ਵੀ ਕਹਿੰਦੇ ਡਾਂਡਾ ਲੱਗਾ ਹੋਇਆ। ਕਾਲੇ ਕੇ ਵਾਲੇ ਦੀ ਬਾਲ, ਗਗਨਾ ਕਹਿੰਦੇ ਕਾਲੇ ਕੇ ਵਾਲਾ, ਗਗਨਾ ਕਹਿੰਦੇ ਕਾਲੇ ਕੇ ਵਾਲਾ ਮੇਰੇ ਮਿੱਤਰੋ, ਤਕੜੀ ਬਾਲ ਪਾ ਗਿਆ ਖੇਡ ਦੇ ਗਰਾਊਂਡ ਦੇ ਵਿੱਚ। 9 ਬਾਲਾਂ ਦੇ ਵਿੱਚ 14 ਬਾਕੀ, ਐਨ ਕੁੰਡੀਆਂ ਦੇ ਸਿੰਘ ਫਸ ਗਏ ਹੈ ਵੀ ਹੀਰੇ ਤੋਂ ਮਿੱਟੀ ਬਣ ਜਾਗੇ, ਪਰ ਹੱਥ ਨਾ ਕਦੇ ਅੱਡਾਂਗੇ, ਜੋ ਮਰਜ਼ੀ ਕਰ ਲੈ ਕਰ ਲੈ, ਪੰਜ ਬਰਾਬਰ ਗੱਡਾਂਗੇ, ਜੋ ਮਰਜ਼ੀ ਕਰ ਲੈ ਕਰ ਲੈ, ਪੰਜ ਬਰਾਬਰ ਗੱਡਾਂਗੇ। ਲਓ ਤਕੜੀ ਬਾਲ, ਹੁਣ 9 ਦੇ ਵਿੱਚ 14 ਬਾਕੀ ਹੈ। ਪਹਿਲੀ ਜਿਹੜੀ ਪਿਛਲੀ ਬਾਲ ਉਹ ਵਾਈਡ ਸੀਗੀ, ਬਾੜੂਕੇ ਵਾਲੇ ਸਿਮਰੇ ਨੇ ਫੈਸਲਾ ਕੀਤਾ ਹੈ ਵੀ ਲਾਸਟ ਜਿਹੜੀ ਬਾਲ ਉਹ ਵਾਈਡ ਬਾਲ ਸੀਗੀ। ਗਗਨੇ ਦੀ ਅਗਲੀ ਬਾਲ ਫੇਰ ਖੇਡ ਦੇ ਗਰਾਊਂਡ ਦੇ ਵਿੱਚ, 9 ਦੇ ਵਿੱਚ 14 ਬਾਕੀ, ਸਾਹਮਣੇ ਦੇਖੋ ਮੁੰਡੇ ਨੇ ਟਰਾਈ ਕੀਤੀ ਹੈ ਖੇਡ ਦੇ ਗਰਾਊਂਡ ਵਿੱਚ, ਪਰ ਅੱਗੇ ਫੀਲਡਰ ਮੌਜੂਦ ਹੈ ਗਗਨ ਕਾਲੇ ਕੇ ਵਾਲ। 8 ਬਾਲਾਂ ਦੇ ਵਿੱਚ 14, ਟਰਨਿੰਗ ਪੁਆਇੰਟ ਕਹਿ ਸਕਦੇ ਆਪਾਂ ਮੈਚ ਦਾ, ਕਾਲੇ ਕੇ ਦੇ ਗਗਨੇ ਦਾ ਓਵਰ ਟਰਨਿੰਗ ਪੁਆਇੰਟ ਕਹਿ ਸਕਦੇ ਆਪਾਂ, ਕਿਉਂਕਿ ਮੁੰਡਾ ਜ਼ੋਰ ਲਾ ਰਿਹਾ। ਲਓ ਸਾਹਮਣੇ ਫੇਰ, ਐਵੇਂ ਨੀ ਕਹਿੰਦੇ ਗਗਨੇ ਨੂੰ ਬੁਲਾਇਆ, ਕਿਸੇ ਗੱਲ ਤੋਂ ਹੀ ਆਇਆ ਹੈ ਕਾਲੇ ਕੇ ਵਾਲਾ, ਕਹਿੰਦੇ ਕਿਸੇ ਗੱਲ ਤੋਂ ਹੀ ਆਇਆ ਹੈ, ਦੁਨੀਆਂ ਦੇ ਵਿੱਚ ਵੱਡਾ ਨਾਮ ਹੈ ਮੇਰੇ ਮਿੱਤਰੋ। 13 ਸਕੋਰ ਬਾਕੀ 8 ਬਾਲਾਂ ਦੇ ਵਿੱਚ, 13 ਸਕੋਰ ਬਾਕੀ 8 ਬਾਲਾਂ ਦੇ ਵਿੱਚ, ਤਕੜਾ ਮੈਚ ਮੇਰੇ ਮਿੱਤਰੋ ਦੋਨੋਂ ਟੀਮਾਂ ਦਾ। ਲਓ ਸਾਹਮਣੇ ਕਹਿੰਦੇ ਖੇਡਾ ਸ਼ਾਟ, ਅੱਗੇ ਕਹਿੰਦੇ ਫੀਲਡਰ, ਉਹ ਬੱਲੇ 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 ਬੱਲੇ, ਮੁੰਡੇ ਨੇ ਕਹਿੰਦੇ ਐਨ ਸਿਰਾ ਹੀ ਕਰ ਦਿੱਤਾ ਹੈ, ਵਾਲੇ ਕੇ ਵਾਲਿਆ ਫੜਨੀ ਪੈਣੀ ਹੈ, ਨਹੀਂ ਤੇ ਫਿਰ ਗੱਲ ਕਸੂਤੀ ਬਣ ਜਾਣੀ। ਓਵਰ ਸਮਾਪਤ ਹੈ, ਓਵਰ ਸਮਾਪਤ, 6 ਬਾਲਾਂ ਦੇ ਵਿੱਚ 12, 6 ਦੇ ਵਿੱਚ 10 ਬਾਕੀ, 6 ਬਾਲਾਂ ਦੇ ਵਿੱਚ 10 ਰਨ ਜਿਹੜੇ ਬਾਕੀ, ਲਾਸਟ ਓਵਰ ਕਿਹੜੇ ਖਿਡਾਰੀ ਦੀ ਕਰਨਾ, ਬੱਬੂ ਆ ਗਿਆ ਭਾਈ ਰੁਪਏ ਦਾ। ਆ ਖਿਡਾਰੀ ਨੇ ਵੀ ਕਹਿੰਦੇ ਬੜੇ ਅੜੇ ਗੱਡੇ ਕੱਢੇ ਵੱਡੇ ਵੱਡੇ ਮੈਚਾਂ ਦੇ ਵਿੱਚ, ਦੁਨੀਆਂ ਦਾ ਸੁਪਰ ਰਣੀ ਦੇ ਮੇਲੇ ਦਾ ਕਹਿੰਦੇ ਕੋਲਰ ਦਾ ਜੇਤੂ ਹੈ ਬੱਬੂ ਹੈ, ਕਹਿੰਦੇ ਭਾਈ ਰੁਪਏ ਦਾ ਬਾਲ ਪਾਉਣ ਦੇ ਲਈ ਤਿਆਰ ਖੇਡ ਦੇ ਗਰਾਊਂਡ ਦੇ ਵਿੱਚ। ਵੀ ਆ ਕੇ ਦੇ ਖਿਡਾਰੀ ਦੇਖੋ ਖਿੱਚ ਕੇ ਤਿਆਰੀਆਂ, ਮਿਹਨਤਾਂ ਦੇ ਨਾਲ ਯਾਰੋ ਬਾਟੀਆਂ ਸ਼ਿੰਗਾਰੀਆਂ, ਲੱਗੂਗਾ ਮੈਦਾਨ ਵਿੱਚ ਜ਼ੋਰ ਚੋਟੀ ਅੱਡੀ ਦਾ, ਬਾਕੀ ਅੱਡੀ ਤੇ ਚੋਟੀ ਦਾ ਜ਼ੋਰ ਲੱਗ ਰਿਹਾ ਦੋਨੋਂ ਟੀਮਾਂ ਦੇ ਦਰਮਿਆਨ। ਬੱਬੂ ਕਹਿੰਦੇ ਭਾਈ ਰੂਪਾ ਪਿੰਡ ਖਿਡਾਰੀ ਦਾ, ਗੱਡੀਆਂ ਦੇ ਧਨੀ ਬਾਬੇ ਰੂਪ ਚੰਦੀ ਲੱਗ ਰਹੀ ਹੈ, ਉਸੇ ਧਰਤੀ ਤੋਂ ਆਇਆ ਹੈ। ਤਾਂ ਸਾਹਮਣੇ ਦੇਖਾਂਗੇ ਗੁਰਮੇਲ ਸਿੰਘ ਦਾ ਬੇਟਾ ਬਾਲ ਕਰਨ ਲਈ ਤਿਆਰ ਹੈ ਖੇਡ ਦੇ ਗਰਾਊਂਡ ਵਿੱਚ। ਸਾਹਮਣੇ ਦੇਖਾਂਗੇ ਇਸ ਵੇਲੇ ਕੌਕਿਆਂ ਵਾਲਾ ਟਰਾਈ ਕਰਦਾ, ਪਰ ਭਾਈ ਰੂਪੇ ਦੇ ਬੱਬੂ ਦੀ ਬਾਲ ਤਕੜੀ ਪੈ ਗਈ ਖੇਡ ਦੇ ਗਰਾਊਂਡ ਵਿੱਚ। 5 ਬਾਲਾਂ ਦੇ ਵਿੱਚ 10 ਬਾਕੀ ਹੈ, 5 ਬਾਲਾਂ ਦੇ ਵਿੱਚ 10 ਰਨ ਜਿਹੜੇ ਜਿੱਤਣ ਦੇ ਲਈ ਬਾਕੀ ਹੈ। ਬੜਾ ਤਕੜਾ ਮੈਚ ਹੈ ਮੇਰੇ ਮਿੱਤਰੋ, ਬੱਬੂ ਦੀ ਕਹਿੰਦੇ ਅਗਲੀ ਬਾਲ ਫੇਰ, ਤੇ ਸਾਹਮਣੇ ਕਹਿੰਦੇ ਮੁੰਡਾ ਕੌਕਿਆਂ ਵਾਲਾ, ਕੌਕਿਆਂ ਵਾਲਾ ਟਰਾਈ ਕਰਦਾ, ਪਰ ਭੁੱਚੋ ਵਾਲਾ ਬਲੈਕੀ ਹੈ, ਭੁੱਚੋ ਵਾਲਾ ਕਹਿੰਦੇ ਬਲੈਕੀ ਹੈ। ਆਹ ਖਿਡਾਰੀ ਤੋਂ ਕਹਿੰਦੇ ਰਨ ਲੈਣਾ,
ਕੋਈ ਖਾਲਾ ਜੀ ਦਾ ਵਾੜਾ ਨਹੀਂ, ਕਿਉਂਕਿ ਰੱਜ ਜਿਹੜਾ ਸਿੰਗਲ ਆਪਣੀ ਟੀਮ ਲਈ ਜੋੜਿਆ ਬੁੱਢੇ ਨੇ ਕਹਿੰਦੇ ਬਾਉਂਡਰੀ ਲਾਈਨ ਦੇ ਉੱਪਰ ਤਕੜੀ ਫੀਲਡਿੰਗ ਜਿਹੜੀ ਕੀਤੀ ਹੈ ਖੇਡਦੇ ਗਰਾਊਂਡ ਦੇ ਵਿੱਚ। ਰਹਿ ਗਏ 9 ਬਾਲਾਂ, ਰਹਿ ਗਈਆਂ 4 ਬਾਲਾਂ, ਰਹਿ ਗਈਆਂ 4 ਤੇ ਰੱਜ ਜਿੱਤਣ ਦੇ ਲਈ 9 ਜਿਹੜੇ ਬਾਕੀ ਹੈ ਖੇਡ ਦੇ ਮੈਦਾਨ ਵਿੱਚ। ਵੀ ਖੁੱਲੇ ਜੇ ਮੈਦਾਨ ਵਿੱਚ ਖਿੱਚਦੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ। ਬੱਬੂ ਕਾਲੇ ਤੇ ਕਾਪੇ ਬੱਬੂ ਪਾ ਦਿਓ ਬਾਲਾ, ਆਪਾਂ ਜਿੱਤਣਾ ਹੀ ਦੇਣੇ ਹੋਰ ਮਿੱਤਰੋ। ਉਹ ਸਾਹਮਣੇ ਪਿਆ ਕੱਪ ਕਿਹਨੇ ਜਿੱਤਣਾ, ਲਾ ਕੇ ਡੌਲਿਆ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ, ਲਾ ਕੇ ਡੌਲਿਆ ਪੱਟਾਂ ਦਾ ਪੂਰਾ ਜ਼ੋਰ ਜ਼ੋਰ ਮਿੱਤਰੋ। ਬਾਕੀ ਜ਼ੋਰ ਕਹਿੰਦੇ ਲੱਗਾ ਹੋਇਆ ਦੋਨੋਂ ਟੀਮਾਂ ਦੇ ਦਰਮਿਆਨ, ਐਨ ਸਿਰੇ ਦੀ ਜਿਹੜੀ ਬਾਜੀ ਪੈ ਰਹੀ ਹੈ। ਦੋਨੋਂ ਟੀਮਾਂ ਦਾ ਤਕੜਾ ਮੈਚ ਖੇਡਿਆ ਜਾ ਰਿਹਾ ਹੈ, ਦੋਨੋਂ ਟੀਮਾਂ ਪੂਰਾ ਜ਼ੋਰ ਲਾ ਰਹੀਆਂ। ਜਿੱਤੂ ਇੱਕ ਟੀਮ, ਪਰਮਾਤਮਾ ਨੂੰ ਪਤਾ ਵੀ ਕਿਹੜੀ ਟੀਮ ਨੇ ਜਿੱਤ ਕੇ ਕੁਆਟਰ ਦੇ ਵਿੱਚ ਪੁੱਜ ਜਾਣਾ, ਇਹਦਾ ਕੁਝ ਕੁ ਸਮੇਂ ਦੇ ਵਿੱਚ ਫੈਸਲੇ ਹੋਣਗੇ। ਲਓ ਬੱਬੂ ਭਾਈ ਰੂਪੇ ਦਾ ਅਗਲੀ ਬਾਲ ਪਾਉਣ ਦੇ ਲਈ ਫਿਰ ਤਿਆਰ। ਸਾਹਮਣੇ ਕਹਿੰਦੇ ਸੁਪਰ ਮੌਲ ਪਿੰਡ ਹੈ ਆ ਖਿਡਾਰੀ ਦਾ, ਲਓ ਦੇਖੋ ਪਈ ਹੋਈ ਬਾਲ ਤੇ ਅੱਗੇ ਕਹਿੰਦੇ ਕਾਲੇ ਕੇ ਵਾਲਾ ਗਗਨਾ, ਕਾਲੇ ਕੇ ਵਾਲਾ, ਕਾਲੇ ਕੇ ਵਾਲਾ, ਬੱਲੇ ਬੱਲੇ ਬੱਲੇ। ਸੁਖਰਾਜ ਦੋਆ ਦੇ ਵਿੱਚ 6 ਰਹਿ ਗਏ, ਦੋਆ ਦੇ ਵਿੱਚ 5, ਦੋ ਬਾਲਾਂ ਤੇ 5 ਜਿੱਤਣ ਦੇ ਲਈ, ਦੋ ਬਾਲਾਂ ਦੇ ਵਿੱਚ 5 ਰਨ ਜਿਹੜੇ ਬਾਕੀ ਹੈ ਜਿੱਤਣ ਦੇ ਲਈ। ਐਂਡ ਸਿਰੇ ਦਾ ਕਹਿੰਦੇ ਫਸਿਆ ਪਿਆ ਮੈਚ ਦੋਨੋਂ ਟੀਮਾਂ ਦੇ ਦਰਮਿਆਨ, ਬੜਾ ਤਕੜਾ ਮੈਚ ਖੇਡਿਆ ਜਾ ਰਿਹਾ ਹੈ ਦੋਨੋਂ ਟੀਮਾਂ ਦਾ ਮੇਰੇ ਮਿੱਤਰੋ। ਲਾਸਟ ਬਾਲ ਦੇ ਫੈਸਲੇ ਹੋਣਗੇ ਜਿੱਤਾਂ ਹਾਰਾਂ ਦੇ। ਦੋ ਬਾਲਾਂ ਦੇ ਵਿੱਚ 5, ਦੋ ਬਾਲਾਂ ਦੇ ਵਿੱਚ 5 ਰਨ ਜਿਹੜੇ ਬਾਕੀ ਹੈ। ਰਾਉਕੇ ਤੇ ਮਾਣੂਕੇ ਦੀਆਂ ਟੀਮਾਂ ਤਿਆਰ ਰਹਿਣਗੇ ਮੈਚ ਦੇ ਲਈ, ਬਹੁਤ ਤਕੜਾ ਮੈਚ ਖੇਡਿਆ ਜਾਣਾ ਦੋਨੋਂ ਟੀਮਾਂ ਦਾ ਮੇਰੇ ਮਿੱਤਰੋ। ਬੱਬੂ ਦੀ ਕਹਿੰਦੇ ਬਾਲ ਪੈ ਗਈ ਹੈ ਸਾਹਮਣੇ, ਉਹ ਬੱਲੇ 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 ਬੱਲੇ। ਇੱਕ ਬਾਲ ਤੇ 2, ਐਂਡ ਸਿਰੇ ਦਾ ਮੈਚ, ਇੱਕ ਬਾਲ ਤੇ 2 ਰਨ ਜਿਹੜੇ ਬਾਕੀ ਹੈ, ਇੱਕ ਦੇ ਵਿੱਚ 2, ਇੱਕ ਦੇ ਵਿੱਚ 2 ਜਿਹੜੇ ਬਾਕੀ। ਜੇ 2 ਬਣ ਗਏ ਤੇ ਮੈਚ ਜਿੱਤੂ ਕੌਕਿਆਂ ਦੀ ਟੀਮ, ਇੱਕ ਬਣ ਗਿਆ ਤੇ ਮੈਚ ਟਾਈ ਹੈ। ਇਹਦੇ ਗੱਲ ਕਹਿੰਦੇ ਪਤਾ ਲੱਗਣੀ ਹੈ ਮੇਰੇ ਮਿੱਤਰੋ। ਬੱਬੂ ਦੀ ਬਾਲ ਪੈਣੀ ਹੈ ਖੇਡ ਦੇ ਗਰਾਊਂਡ ਵਿੱਚ। ਲਾਸਟ ਬਾਲ ਤੇ, ਲਾਸਟ ਬਾਲ ਤੇ 2 ਬਾਕੀ ਹੈ। ਫੀਲਡਿੰਗ ਜਿਹੜੀ ਸੈੱਟ ਕੀਤੀ ਜਾ ਰਹੀ ਹੈ ਗਰਾਊਂਡ ਦੇ ਵਿੱਚ, ਜਾਉਣ ਵਾਲੇ ਪਿੰਡ ਦਾ ਅੰਬਰ ਵੀ ਕਹਿੰਦੇ ਆਇਆ ਹੋਇਆ ਹੈ, ਜ਼ਿਲ੍ਹੇ ਫਰੀਦਕੋਟ ਦੀ ਧਰਤੀ ਦਾ ਮੇਰੇ ਮਿੱਤਰੋ ਮੁੰਡਾ ਫਰੀਦਕੋਟ ਹੀ ਹੈ। ਅੱਜ ਖੇਡੂ ਆ ਧਰਤੀ ਦੀ, ਜੱਟਪੁਰੇ ਦੀ ਧਰਤੀ ਤੇ ਗੱਲਾਂ ਚੱਲਣਗੀਆਂ ਜੋਧਾ ਦੀ ਟੀਮ ਦੇ ਲਈ। ਜੋਧਾ ਦੀ ਟੀਮ ਕਹਿੰਦੇ ਗੱਗੀ ਵਰਗੇ, ਜੱਸੇ ਵਰਗੇ ਸਾਡੇ ਵੀਰ ਅੱਜ ਲੈ ਕੇ ਆਏ ਆ, ਬਹੁਤ ਵੱਡਾ ਧੰਨਵਾਦ ਹੈ ਸਾਡੇ ਵੀਰਾਂ ਦਾ। ਪਰ ਸਾਹਮਣੇ ਕਹਿੰਦੇ ਬੱਬੂ ਦੀ ਬਾਲ ਪੈ ਰਹੀ ਹੈ, ਦਰਸ਼ਕਾਂ ਦੀ ਕਹਿੰਦੇ ਕੱਲੀ ਕੱਲੀ ਨਿਗਾਹ ਜਿਹੜੀ ਬਾਲ ਤੇ, ਲਓ ਸਾਹਮਣੇ ਦੇਖੋ ਪੈ ਗਈ ਬਾਲ, ਉਹ ਬੱਲੇ ਬੱਲੇ ਆਏ ਹੋਏ ਰੱਬਾ। ਫੈਸਲੇ ਤਾਂ ਹੋਣਗੇ ਪਰ ਸੁਪਰ ਓਵਰ ਦੇ ਵਿੱਚ ਹੋਣਗੇ, ਫੈਸਲੇ ਤੇ ਹੋਣਗੇ ਪਰ ਸੁਪਰ ਓਵਰ ਦੇ ਵਿੱਚ ਹੋਣਗੇ। ਬੈਚ ਦਾ ਟਾਈ, ਭਾਈ ਰੂਪੇ ਦੀ ਟੀਮ ਜਿਹੜੀ ਫੀਲਡਿੰਗ ਸੈੱਟ ਕਰ ਰਹੀ ਜਲਦੀ ਜਲਦੀ ਤੋਂ ਪਹਿਲਾਂ ਫੀਲਡਿੰਗ ਜਿਹੜੀ ਸੈੱਟ ਕਰ ਲਈ ਭਾਈ ਰੂਪੇ ਦੀ ਟੀਮ। ਬੈਚ ਜਿਹੜਾ ਟਾਈ ਹੋ ਗਿਆ, ਗੱਲ ਮੁੱਕੀ ਨੀ ਹਲੇ ਕਾਲਿਆ, ਹਲੇ ਤੇ ਰਿਜ਼ਲਟ ਆਉਣੇ ਆ ਸੁਪਰ ਓਵਰ ਦੇ ਵਿੱਚ। ਖੇੜਾ ਤਾਂ ਜਿੱਤੇ ਤੇ ਹਾਰੇ ਤੋਂ ਛੁੱਟਣਾ ਹੈ, ਜਾਂ ਤਾਂ ਜਿੱਤੇ ਤੋਂ ਖੇੜਾ ਛੁੱਟੋ ਜਾਂ ਫਿਰ ਹਾਰੇ ਤੋਂ ਖੇੜਾ ਛੁੱਟੋ। ਦੋਨੋਂ ਟੀਮਾਂ ਦਾ ਬੜਾ ਤਕੜਾ ਮੈਚ ਮੇਰੇ ਮਿੱਤਰੋ। ਇੱਥੋਂ ਪਤਾ ਲੱਗਦਾ ਵੀ ਮੁੰਡਿਆਂ ਨੇ ਮਿਹਨਤਾਂ ਕੀਤੀਆਂ ਤੇ ਤਕੜਾ ਮੈਚ ਜਿਹੜਾ ਖੇਡਿਆ ਜਾ ਰਿਹਾ ਖੇਡ ਦੇ ਗਰਾਊਂਡ ਦੇ ਵਿੱਚ। ਮੈਚ ਟਾਈ ਹੋ ਗਿਆ, ਰਿਜ਼ਲਟ ਆਉਣਗੇ ਮੈਚ ਦੇ ਹਲੇ। ਮੈਚ ਸ਼ੁਰੂ ਕਰਵਾਈਏ ਆਪਾਂ ਜਲਦੀ ਤੋਂ ਪਹਿਲਾਂ, ਕਿਉਂਕਿ ਸਮਾਂ ਬੜਾ ਬਲਵਾਨ ਹੈ। ਜਲਦੀ ਤੋਂ ਪਹਿਲਾਂ ਪਲੇ ਕਰਾਂਗੇ ਸੁਪਰ ਓਵਰ। ਨੋ ਬਾਲ
ਕੱਲ ਟੱਕਣ ਕਿੱਥੇ ਛੱਡਦਾ ਬੋਤਲ ਦਾ ਲਓ ਜਲਦੀ ਮੈਚ ਜਿਹੜਾ ਸ਼ੁਰੂ ਕਰਵਾਈਏ ਜੀ ਆਪਾਂ ਜਲਦੀ ਤੋਂ ਪਹਿਲਾਂ ਮੈਚ ਜਿਹੜਾ ਸ਼ੁਰੂ ਕਰਵਾ ਦਈਏ ਆਪਾਂ ਪਹਿਲਾ ਪ੍ਰੀ ਕਵਾਟਰ ਦੇ ਪਹਿਲੇ ਪ੍ਰੀ ਕਵਾਟਰ ਦੇ ਵਿੱਚ ਪਤਾ ਲੱਗ ਗਿਆ ਵੀ ਅੱਜ ਜੱਟਪੁਰੇ ਦਾ ਮੇਲਾ ਹੈ ਦੁਨੀਆਂ ਦੇ ਵਿੱਚ ਕਹਿੰਦੇ ਲਾਈਵ ਹੀ ਦਿਖਾਇਆ ਜਾ ਰਿਹਾ ਹੈ ਜੱਟਪੁਰੇ ਦਾ ਮੇਲਾ ਪ੍ਰੀ ਕਵਾਟਰ ਦੇ ਵਿੱਚ ਐਨ ਦੋਨੋਂ ਟੀਮਾਂ ਦੀ ਕਹਿੰਦੇ ਪੂਰੀ ਖੜਕੀ ਹੈ ਮੇਰੇ ਮਿੱਤਰ ਪਰ ਫੈਸਲੇ ਨਹੀਂ ਹੋਏ ਹਲੇ ਸੁਪਰ ਓਵਰ ਖੇਡਿਆ ਜਾਣਾ ਹੈ ਤੇ ਸੁਪਰ ਓਵਰ ਦੇ ਵਿੱਚ ਜਿੱਤਾਂ ਹਾਰਾਂ ਦੇ ਫੈਸਲੇ ਹੋਣਗੇ ਜਿੱਤਾਂ ਹਾਰਾਂ ਦੇ ਫੈਸਲੇ ਹੋਣਗੇ ਇਹ ਜੈਕ ਦੇ ਕਹਿੰਦੇ ਦੋ ਮਾਰੇ ਛੱਕੀ ਕੰਮ ਆਏ ਹੈ ਜਿਹੜੀ ਛੱਕੀ ਕਦੀ ਲਾਟ ਦੇ ਵਿੱਚ ਬਚੇ ਸੀਗੇ ਉਹ ਕੰਮ ਆਇਆ ਬਾਲਾਂ ਜਿਹੜੀਆਂ ਦੇ ਦੋ ਜੀ ਜਲਦੀ ਗਰਾਊਂਡ ਦੇ ਵਿੱਚ ਮੈਚ ਜਲਦੀ ਆਪਾਂ ਪਲੇ ਕਰਾਂਗੇ ਖੇਡ ਦੇ ਗਰਾਊਂਡ ਵਿੱਚ ਆ ਗਿਆ ਮੋਗੇ ਵਾਲਾ ਕਰੰਟ ਤੇ ਨਾਲ ਕਹਿੰਦੇ ਸੁਖਦੀਪ ਪ੍ਰਦੀਪ ਆ ਗਿਆ ਮੇਰੇ ਮਿੱਤਰੋ ਪ੍ਰਦੀਪ ਆ ਗਿਆ ਖੇਡ ਦੇ ਮੈਦਾਨ ਵਿੱਚ ਸੁਪਰ ਰਿਬਾਊਂਡ ਵਾਲਾ ਤਕੜਾ ਮੈਚ ਫਿਰ ਜਿਹੜਾ ਸੁਪਰ ਓਵਰ ਦੀ ਖੇਡ ਜਿਹੜੀ ਸ਼ੁਰੂ ਹੋਣੀ ਜਾ ਰਹੀ ਹੈ ਖੇਡ ਦੇ ਗਰਾਊਂਡ ਦੇ ਵਿੱਚ ਬਹੁਤ ਤਕੜਾ ਮੈਚ ਖੇਡਿਆ ਜਾਣਾ ਹੈ ਅਗਲੇ ਮੈਚ ਵੀ ਸਿਰੇ ਦੇ ਹੋਣਗੇ ਕਿਉਂਕਿ ਟੀਮਾਂ ਵੀ ਸਿਰੇ ਦੀਆਂ ਖਿਡਾਰੀ ਵੀ ਜਿਹੜੇ ਸਿਰੇ ਦੇ ਆਏ ਹੈ ਅੱਜ ਜੱਟਪੁਰੇ ਦੀ ਧਰਤੀ ਦੇ ਮੇਰੇ ਮਿੱਤਰੋ ਲਓ ਮੈਚ ਸ਼ੁਰੂ ਹੋਣੀ ਜਾ ਰਿਹਾ ਸੁਪਰ ਓਵਰ ਸੁਪਰ ਓਵਰ ਦੀ ਸ਼ੁਰੂਆਤ ਖੇਡ ਦੇ ਗਰਾਊਂਡ ਵਿੱਚ ਲਓ ਸਾਹਮਣੇ ਮੈਚ ਸ਼ੁਰੂ ਹੈ ਖੇਡ ਦੇ ਗਰਾਊਂਡ ਦੇ ਵਿੱਚ ਪਹਿਲੀ ਬਾਲ ਕਹਿੰਦੇ ਭੁੱਚੋ ਵਾਲੇ ਬਲੈਕੀ ਨੇ ਪਾਤੀ ਹੈ ਅੱਗੇ ਕਹਿੰਦੇ ਫੀਲਡਰ ਜਿਹੜੇ ਦੋ ਮੌਜੂਦ ਹੈ ਆਏ ਕਹਿੰਦੇ ਭਾਈ ਰੂਪੇ ਦਾ ਜੈਕ ਜਿਹਨੇ ਬਾਲ ਫੀਲਡ ਕੀਤੀ ਹੈ ਖੇਡ ਦੇ ਗਰਾਊਂਡ ਦੇ ਵਿੱਚ ਰਨ ਸਿੰਗਲ ਆ ਗਿਆ ਪਹਿਲੀ ਬਾਲ ਦੇ ਉੱਪਰ ਪੰਜ ਬਾਲਾਂ ਜਿਹੜੀਆਂ ਬਾਕੀ ਹੈ ਟੋਟਲ ਪੰਜ ਬਾਲਾਂ ਦੇ ਵਿੱਚ ਕਿੰਨੇ ਸਕੋਰ ਬਣਨਗੇ ਇਹਦੇ ਗੱਲ ਕਹਿੰਦੇ ਸਮੇਂ ਤੇ ਖੜੀ ਹੈ ਕਿਉਂਕਿ ਸਮਾਂ ਬੜਾ ਬਲਵਾਨ ਸਮੇਂ ਦੀ ਬੜੀ ਅਹਿਮੀਅਤ ਹੈ ਮੇਰੇ ਮਿੱਤਰੋ ਭੁੱਚੋ ਵਾਲੇ ਦੀ ਬਾਲ ਸਾਹਮਣੇ ਕਹਿੰਦੇ ਦੇਖੋ ਬੱਲੇ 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 ਜ਼ਿਲ੍ਹੇ ਬਰਨਾਲੇ ਦਾ ਕਹਿੰਦੇ ਸੁਖਪੁਰਾ ਬਾਉਂਡ ਪਿੰਡ ਪ੍ਰਦੀਪ ਦਾ ਤੇ ਰਨ ਕਹਿੰਦੇ ਛੇ ਆਪਣੀ ਟੀਮ ਦੇ ਲਈ ਖੇਡ ਦੇ ਗਰਾਊਂਡ ਦੇ ਵਿੱਚ ਜੋੜਦਾ ਹੋਇਆ ਬੜਾ ਤਕੜਾ ਮੈਚ ਹਲੇ ਫੈਸਲੇ ਨਹੀਂ ਹੋਏ ਦੁਨੀਆ ਕਹਿੰਦੇ ਅੰਦਾਜ਼ੇ ਲਾ ਰਹੀ ਹੈ ਵੀ ਕਿਹੜੀ ਟੀਮ ਜਿੱਤੂਗੀ ਮੈਚ ਦੇ ਵਿੱਚ ਅੰਦਾਜ਼ੇ ਲੱਗ ਰਹੇ ਲੋਕਾਂ ਦੇ ਵੀ ਕਿਹੜੀ ਟੀਮ ਜਿੱਤੂਗੀ ਮੈਚ ਦੇ ਵਿੱਚ ਭੁੱਚੋ ਵਾਲਿਆਂ ਤਿਆਰੀ ਫੜਨਾ ਬੁੱਢਾ ਕਹਿੰਦੇ ਜ਼ਿਲ੍ਹੇ ਬਰਨਾਲੇ ਤੋਂ ਆਇਆ ਲਓ ਸਾਹਮਣੇ ਦੇਖੋ ਪੈ ਗਈ ਬਾਲ ਤੇ ਥੱਲੇ ਫੀਲਡਰ ਆਏ ਹੋਏ ਰੱਬਾ ਐਨ ਸਿਰੇ ਹੀ ਕਰਵਾਤਾ ਹੈ ਆਏ ਭੁੱਚੋ ਵਾਲਾ ਬਲੈਕੀ ਐਨ ਕਹਿੰਦੇ ਇਹਦੇ ਜਿਹੜੇ ਐਕਸ਼ਨ ਬੜੇ ਪ੍ਰਸਿੱਧ ਹੈ ਖਿਡਾਰੀ ਬੜਾ ਪ੍ਰਸਿੱਧ ਹੈ ਦੁਨੀਆ ਦੇ ਵਿੱਚ ਕਹਿੰਦੇ ਚਰਚੇ ਕਹਿੰਦੇ ਭੁੱਚੋ ਵਾਲੇ ਬਲੈਕੀ ਦੇ ਦੁਨੀਆ ਮੁਰੀਦ ਕੀਤੀ ਹੈ ਆਹ ਖਿਡਾਰੀ ਦੇ ਕਿਉਂਕਿ ਜਦੋਂ ਐਕਸ਼ਨ ਕਰਦਾ ਹੈ ਤੇ ਫਿਰ ਕਹਿੰਦੇ ਗੱਲਾਂ ਵੱਖਰੀ ਹੁੰਦੀਆਂ ਮੇਰੇ ਮਿੱਤਰੋ ਐਨ ਫਲਾਇੰਗ ਕਿਸ ਕੀਤੀ ਹੈ ਬੁੱਢੇ ਦੇ ਕਹਿੰਦੇ ਆਊਟ ਕਰਕੇ ਇਹ ਆ ਭੁੱਚੋ ਵਾਲਾ ਕਹਿੰਦੇ ਬਲੈਕੀ ਖੇਡ ਦੇ ਗਰਾਊਂਡ ਦੇ ਵਿੱਚ ਬੱਲੇ ਬੱਲੇ ਕਰਵਾ ਗਿਆ ਅਗਲੀ ਬਾਲ ਫਿਰ ਭੁੱਚੋ ਦੀ ਧਰਤੀ ਦਾ ਬਲੈਕੀ ਪਾਉਣ ਦੇ ਲਈ ਤਿਆਰ ਵੀ ਗੁਰੂ ਬਿਨਾਂ ਜੋਧਿਆ ਗਿਆਨ ਹੁੰਦਾ ਨਾ ਬੇਨਤਾ ਤੋਂ ਬਿਨਾਂ ਕੋਈ ਮਹਾਨ ਹੁੰਦਾ ਨਾ ਅੱਜ ਨਾ ਬਣੇ ਤੇ ਨਾਲੇ ਕੱਲ ਨਾ ਬਣੇ ਦਾ ਪੇਜ ਸਿੱਖੇ ਬਿਨਾਂ ਲੰਘੇ ਆਣੀਆਂ ਜੋਧਿਆ ਕਦੇ ਗੱਲ ਨਾ ਬਣੇ ਦਾ ਪੇਜ ਸਿੱਖੇ ਬਿਨਾਂ ਲੰਘੇ ਆਣੀਆਂ ਜੋਧਿਆ ਕਦੇ ਗੱਲ ਨਾ ਬਣੇ ਚਾਰ ਬਾਲਾਂ ਹੋ ਗਈਆਂ ਦੋ ਬਾਕੀ ਹੈ ਰਨ ਕਹਿੰਦੇ ਹਲੇ ਵੀ ਜਿਹੜੇ ਸੱਤ ਬਣੇ ਹੈ ਰਨ ਕਹਿੰਦੇ ਸੱਤ ਬਣੇ ਹੈ ਮੈਚ ਬੜਾ ਸਿਰੇ ਦਾ ਦੋਨੋਂ ਟੀਮਾਂ ਦਾ ਕਹਿੰਦੇ ਟੱਕਰ ਬੱਬਰ ਸ਼ੇਰਾਂ ਦੀ ਖੇਡ ਦੇ ਗਰਾਊਂਡ ਦੇ ਵਿੱਚ ਦੋ ਬਾਲਾਂ ਜਿਹੜੀਆਂ ਬਾਕੀ ਤੇ ਸਾਹਮਣੇ ਕਹਿੰਦੇ ਮੋਗਾ ਸ਼ਹਿਰ ਤੇ ਕਰੰਟ ਦੁਨੀਆ ਕਹਿੰਦੀ ਖਿਡਾਰੀ ਨੂੰ ਇਹ ਕਹਿੰਦੇ ਕਰੰਟ ਵਰਗਾ ਖਿਡਾਰੀ ਹੈ ਮੇਰੇ ਮਿੱਤਰੋ ਜਿਹੜੇ ਮੋਗੇ ਦਾ ਐਨ ਮੋਗੇ ਦੇ ਵੱਡੇ ਵੱਡੇ ਪਲੇਅਰ ਜਿਹੜੇ ਪੈਦਾ ਕੀਤੇ ਹੈ ਮੋਗਾ ਜ਼ਿਲ੍ਹਾ ਕਹਿੰਦੇ ਬੜਾ ਪ੍ਰਸਿੱਧ ਜ਼ਿਲ੍ਹਾ ਪੰਜਾਬ ਦਾ ਇਹ ਆ ਮੋਗੇ ਦੀ ਧਰਤੀ ਦਾ ਕਰੰਟ ਜਿੱਥੋਂ ਦਾ ਕਹਿੰਦੇ ਨਾਈਟ ਮੇਲਾ ਬੜਾ ਪ੍ਰਸਿੱਧ ਹੈ ਲਓ ਬਲੈਕੀ ਦੀ ਬਾਲ ਦੇ ਸਾਹਮਣੇ ਕਰੰਟ ਮੋਗੇ ਵਾਲਾ ਲਓ ਪਈ ਹੋਈ ਬਾਲ ਤੇ ਅੱਗੇ ਕਹਿੰਦੇ ਫੀਲਡਰ ਜਿਹੜਾ ਮੌਜੂਦ ਹੈ ਕਹਿੰਦੇ ਕਾਲੇ ਕੇ ਵਾਲਾ ਰਨ ਜਿਹੜੇ ਦੋ ਟੋਟਲ ਹੋ ਗਿਆ ਨੌ ਤੇ ਬਾਕੀ ਰਹਿ ਗਈ ਇੱਕ ਬਾਲ ਇੱਕ ਦੇ ਵਿੱਚ ਕਿੰਨੇ ਬਣਨਗੇ ਸਾਹਮਣੇ ਮੋਗੇ ਵਾਲਾ ਕਰੰਟ ਆਹ ਬਾਲ ਤੇ ਕਹਿੰਦੇ ਪੂਰਾ ਪੂਰਾ ਮੈਚ ਹੈ ਮੇਰੇ ਮਿੱਤਰੋ ਮੈਚ ਦੀ ਕਹਿੰਦੇ ਟਰਨਿੰਗ ਬਾਲ ਕਹਿ ਸਕਦੇ ਆਪਾਂ ਕਿਉਂਕਿ ਨੌ ਰਨ ਬਣ ਗਏ ਹੈ ਇੱਕ ਬਾਲ ਜਿਹੜੀ ਬਾਕੀ ਹੈ ਪਹਿਲਾਂ ਪ੍ਰੀ ਕੁਆਟਰ ਤੇ ਸੁਪਰ ਓਵਰ ਦੇ ਵਿੱਚ ਪੁੱਜ ਗਿਆ ਲਓ ਸਾਹਮਣੇ ਦੇਖੋ ਅੱਗੇ ਕਹਿੰਦੇ ਗਗਨ ਕਾਲੇ ਕੇ ਕਾਲੇ ਕੇ ਕਾਲੇ ਕੇ
रन चार टारगेट चौदह का, चौदह का टारगेट एक ओवर के चौदह का टारगेट। जल्दी जी कांग्रेस की टीम फील्डिंग सैट करे ते जल्दी जड़े प्लेयर जड़े आ जाए ग्राउंड के भाई रूपे की टीम दे। चौदह का टारगेट बाला छे ते चौदह का टारगेट सर। पानी लेके आ यार बोतल च। उधर कौकिया की टीम जी ग्राउंड के आ गई। इंद्र साडा वीर अज सिरे की टीम लैके आया है। इंद्र के भी चर्चे है दुनिया के नूरपुर पेड़ के रवि कहते यारी है आ खिलाड़ी दी भी सानू फकर दोस्तों के ताइयो होर साडी यारी के चर्चे राजे खेले सौ रब की सच्चे यार नहीं जाते परखे। बाकी यारा दे यार अज भरावान के भरा जड़े आए हुए है क्योंकि मेला भी कहते भरावान ने कराया है। जसू वर्गे लवली वर्गे सहज वर्गे साढ़े वीर आप बहुत वाला धन्यवाद करेंगे। मान साडा वीर है जटपुरे वाला बहुत वाला नाम ते बहुत वाला धन्यवाद साडे भरा दा। मेला कहते अज सिरे दा मेरे मित्रों। बाकी जिन्हें भी प्रबंधक वीर है सारे का बहुत बड़ा धन्यवाद। चौदह रन का टारगेट बाला छे कौके की टीम की हूं बाल है ते बैटिंग के लिए आ जाए भाई रूपे के खिलाड़ी जल्दी तो पहला। भाई रूपे की टीम के खिलाड़ी जोड़े जल्दी तो पहला आ जाए जल्दी तो पहला आ जाए खेड के ग्राउंड में। शेयर कर दो वीरे जिन्ने मैच देख रहे हो वीरे मैच मैच डाला यार ने लाओ सामने पहले ओवर की शुरुआत खेड़ दे ग्राउंड के प्रदीप सुखबर ने बाउंड वाला जितों के बाबे के चर्चे जितों के कहते मिंटू के चर्चे जितों के सुखदीप के चर्चे ये उस पिंड का खिलाड़ी है जिन्हें ने बाल पाउणी है खेड़ के ग्राउंड के मेरे मित्रों प्रदीप सुखपुरे माउंड वाला कौकिया वाला। इंद्र कहते सिरे ने प्लेयर लैके आया है एक मौके वाला करंट आया है दूजा कहते प्रदीप सुखपुरे माउंड वाला दोनों खिलाड़ी कहते चोटी ने है सामने काले के पिंड कहते पहली बार बल्ले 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 पहली बाल दे कहते अग निकली है पहली बाल दे कहते काले के वाले ने एन अग कटी है मेरे मित्रों। प्री क्वार्टर मैच अठ रह गए पांच बालों के विच सुपरे बॉल वाला प्रदीप अगली बाल पाउण लई तैयार है। काले के वाला कहने हरखिया फिरदा कहता पिछले मैच के विच कुछ नहीं बनिया ते हुण कुछ करके जाना है क्योंकि मैच टाई होया ते फिर फैसले ओ बल्ले प्रदीप दी कहते सिरे की बाल खेड़ दे ग्राउंड दे विच चारा दे विच रह गए अठ चारा दे विच रह गए अठ चारा दे विच रह गए अठ हले भी कुछ भी हो सकता है हले तो यार मैदान दे विच ने कुछ भी हो सकता है हले तो तीर कमान दे विच है कुछ भी हो सकता है हले काले के वाला गगना मैदान दे विच है कुछ भी हो सकता है हले कहते प्रदीप ग्राउंड दे विच कुछ भी हो सकता है। मैच बड़ा सिरे दा है अगली बाल फिर पै गई ग्राउंड दे विच वाइड रह गए चारा दे विच सत रह गए चारा दे विच सत चार बालों से सत जड़े बाकी है। सुपर ओवर कहते पहले ब्रेक बाटर का इतों पता लगता भी एको जो टीम अच खेडनगियां मेरे मित्रों। अगला मैच भी कहते राउके ते माणूके दी टीमां दा खेडिया जाना है यह मैच भी पूरा सिरे का होना दोनों टीमों का दोनों टीम कहते इको जी टीम है कापा ते कहते दोते पिंड का खुशा माणूके की टीम लिए खेडते हैं राउके की टीम ही कहते जिन्हें बल्ले बल्ले करवाई कल दे दिन मत्ते बड़ा सुखी
ਤੇ ਨਾਲ ਕਹਿੰਦੇ ਆਇਆ ਹੋਇਆ ਸਾਡਾ ਵੀਰ, ਬਹੁਤ ਬੜਾ ਧੰਨਵਾਦ ਹੈ ਮਨਿੰਦਰ ਰੋਡੇ ਪਿੰਡ ਦਾ। ਰੋਡੇ ਪਿੰਡ ਵੀ ਕਹਿੰਦੇ ਬੜਾ ਪ੍ਰਸਿੱਧ ਪਿੰਡ ਹੈ, ਬੜਾ ਇਤਿਹਾਸ ਹੈ ਕਹਿੰਦੇ ਰੋਡੇ ਪਿੰਡ ਦਾ, ਪਰ ਸਾਹਮਣੇ ਕਹਿੰਦੇ ਕਾਲੇ ਕੇ ਵਾਲਾ ਗਗਦਾ ਜਿੱਥੋਂ ਦੇ ਕਹਿੰਦੇ ਐਨ ਰਜਿੰਦਰ ਗਿੱਦੜ ਦੀਆਂ ਗੱਲਾਂ ਚੱਲ ਰਹੀਆਂ, ਇਹ ਉਸੇ ਪਿੰਡ ਤੋਂ ਆਇਆ ਹੈ। ਕਾਲੇ ਕੇ ਵਾਲਾ ਗਗਨਾ ਕਦੇ ਰਨ ਸਿੰਗਲ ਜੁੜ ਗਿਆ, ਤਿੰਨ ਬਾਲਾਂ ਦੇ ਵਿੱਚ 6 ਰਨ ਬਾਕੀ ਹੈ ਜਿੱਤਣ ਦੇ ਲਈ, 3 ਬਾਲਾਂ ਤੇ 6 ਰਨ ਜਿਹੜੇ ਬਾਕੀ ਹੈ ਜਿੱਤਣ ਦੇ ਲਈ, 3 ਬਾਲਾਂ ਦੇ ਵਿੱਚ 6 ਰਨ ਜਿਹੜੇ ਬਾਕੀ ਹੈ ਜਿੱਤਣ ਦੇ ਲਈ। ਪ੍ਰਦੀਪ ਅਗਲੀ ਬਾਲ ਪਾਉਣ ਦੇ ਲਈ ਫਿਰ ਤਿਆਰ ਖੇਡ ਦੇ ਗਰਾਊਂਡ ਦੇ ਵਿੱਚ, ਝੰਡੇ ਜਿਹੜੇ ਝੁੱਲਦੇ, ਹਵਾ ਜਿਹੜੀ ਚੱਲ ਰਹੀ ਹੈ, ਪ੍ਰਮਾਤਮਾ ਦੀ ਮਿਹਰ ਹੈ ਮੇਰੇ ਮਿੱਤਰੋ, ਝੰਡੇ ਜਿਹੜੇ ਝੁੱਲ ਰਹੇ ਅੱਜ ਜੱਟਪੁਰੇ ਦੀ ਧਰਤੀ ਦੇ, ਕਹਿੰਦੇ ਰੌਣਕਾਂ ਵੱਡੀਆਂ ਲੱਗੀਆਂ। ਪ੍ਰਦੀਪ ਦੀ ਕਹਿੰਦੇ ਅਗਲੀ ਬਾਲ ਫਿਰ, ਕੁਝ ਸੋਚਿਆ ਤਾਂ ਖਾਸ ਹੋਣਾ ਵੀ ਇੱਥੇ ਬਾਲ ਕਰਨੀ ਹੈ, ਪਰ ਸਾਹਮਣੇ ਦੋਆ ਦੇ ਵਿੱਚ ਦੋਵਾਂ ਦੇ ਵਿੱਚ 5 ਜਿਹੜੇ ਬਾਕੀ ਹੈ, ਦੋਵਾਂ ਦੇ ਵਿੱਚ 5 ਜਿਹੜੇ ਬਾਕੀ, ਦੋਵਾਂ ਦੇ ਵਿੱਚ 5 ਜਿਹੜੇ ਬਾਕੀ ਹੈ ਜਿੱਤਣ ਦੇ ਲਈ। ਜੇ 5 ਬਣ ਗਏ ਤੇ ਫਿਰ ਜੇਤੂ ਟੀਮ ਭਾਈ ਰੂਪੇ ਦੀ, ਜੇ 4 ਬਣ ਗਏ ਤੇ ਫਿਰ ਮੈਚ ਜਿਹੜਾ ਟਾਈ ਹੋ ਜਾਣਾ ਹੈ, ਕ੍ਰਿਕਟ ਦੇ ਇਤਿਹਾਸ ਦੇ ਵਿੱਚ ਦੂਜੀ ਵਾਰ ਜਿਹੜਾ ਟਾਈ ਹੋਵੇਗਾ। ਲਓ ਸਾਹਮਣੇ ਕਹਿੰਦੇ ਪ੍ਰਦੀਪ ਅਗਲੀ ਬਾਲ ਪਾਉਣ ਦੇ ਲਈ ਫਿਰ ਤਿਆਰ ਖੇਡ ਦੇ ਗਰਾਊਂਡ ਦੇ ਵਿੱਚ, 2 ਬਾਲਾਂ ਦੇ ਵਿੱਚ 5 ਬਾਕੀ ਹੈ। ਕੱਲੇ ਕੱਲੇ ਦਰਸ਼ਕ ਦੀ ਨਿਗਾਹ ਮੈਚ ਦੇ ਵਿੱਚ ਮੇਰੇ ਮਿੱਤਰੋ ਫੈਸਲੇ ਹੋਣਗੇ। ਅਗਲੀ ਬਾਲ ਫੇਰ, ਪਰ ਕਾਲੇ ਕੇ ਵਾਲਾ ਗਗਨਾ ਬੱਲੇ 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 ਬੱਲੇ, ਮੈਚ ਸਮਾਪਤ, ਜਿੱਤ ਗਈ ਭਾਈ ਰੂਪਾ ਚੱਲਦੇ ਮੈਚ ਦੇ ਵਿੱਚ, ਤੇ ਕੌਕਿਆਂ ਦੀ ਟੀਮ ਦਾ ਬਹੁਤ ਬੜਾ ਧੰਨਵਾਦ ਹੈ। ਜਿੱਤ ਗਈ ਟੀਮ ਭਾਈ ਰੂਪਾ ਚੱਲਦੇ ਮੈਚ ਦੇ ਵਿੱਚ। ਆਓ ਜੀ ਰੌਕੇ ਤੇ ਮਾਣੂਕੇ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਜਲਦੀ ਤੋਂ ਪਹਿਲਾਂ, ਕਾਕਾ ਭਾਈ ਰੂਪਾ ਜੀ ਆ ਜਾਣ ਮੈਚ ਦੇ ਉੱਪਰ।